بسم الله الرحمن الرحيم. الحمد لله نحمده ونستعينه ونستغفره ونؤمن به ونتوكل عليه ونعوذ بالله من شرور أنفسنا ومن سيئات أعمالنا من يهده الله فلا مضل له ومن يضلل فلا وأشهد أن لا إله إلا الله وحده لا شريك له وأشهد أن محمدا عبده ورسوله رب اشرح لي صدري ويسر لي أمري واحلل عقدة من لساني يفقه قولي أما بعد فأعوذ بالله من الشيطان الرجيم بسم الله الرحمن الرحيم وأوحينا إلى أم موسى أن أرضعيه فإذا خفت عليه فألقيه في اليم ولا تخافي ولا تحزني إنا رادوه إليك وجاعلوه من المرسلين صدق الله مولانا العظيم 15 ذی القعدة شهر الحرام ہے 1440 ہجری بمطابق 19 جولائی 2019 عیسوی سیدنا موسیٰ کلیم اللہ علیہ الصلوۃ والسلام دا اور آپ علیہ السلام دے حالات زندگی دا تذکرہ چلا رہے ہیں جس طرح کہ میں گزشتہ جمعہ عرض کیتی سی کہ حاکم وقت فرعون جو تاریخ دے اندر بہت بڑا ظالم گزرے ہے اپنے اقتدار دے دوام واسطے اور اس دے دفاع واسطے بنی اسرائیل دے 90,000 معصوم بچیاں نو قتل کیتا مگر اقتدار تو پھر بھی قائم نہ رہ سکیا دنیا دی تاریخ دے اندر بڑے بڑے ظالم بادشاہ گزرے
ਚੰਗੇਜ਼ ਖਾਂ, ਹਿਲਾਕੂ ਖਾਂ ਲੱਖਾਂ ਇਨਸਾਨਾਂ ਦੇ ਸਫਾਕ ਕਾਤਿਲ ਨੇ। ਤੈਮੂਰ ਲੰਗ ਜਿਸ ਨੇ ਇਨਸਾਨੀ ਖੋਪੜੀਆਂ ਦਾ ਮੀਨਾਰ ਬਣਾਇਆ, ਔਰ ਇਨਸਾਨੀ ਜਿਸਮ ਵਿੱਚੋਂ ਚਰਬੀ ਨਿਕਾਲ ਕੇ ਉਸ ਮੀਨਾਰ ਦੇ ਉੱਤੇ ਲਿਪਾਈ ਕੀਤੀ ਹੈ, ਔਰ ਫਿਰ ਉਸਨੂੰ ਅੱਗ ਲਗਾ ਦਿੱਤੀ ਹੈ ਕਿ ਉੜਦੀ ਤੜਤੜਾਹਟ ਔਰ ਸ਼ੋਲਾ ਅਫਸ਼ਾਨੀ ਦੁਨੀਆ ਦੂਰੋਂ ਦੇਖ ਕੇ ਮਰਊਬ ਹੁੰਦੀ ਸੀ। ਯਾਨੀ ਜ਼ੁਲਮ ਦੀ ਇੰਤਹਾ ਹੈ। ਇਸਲਾਮੀ ਹੁਕਮਰਾਨਾਂ ਦੇ ਅੰਦਰ ਹਜਾਜ ਬਿਨ ਯੂਸਫ ਜੋ ਉਮਵੀ ਖਲੀਫਾ ਅਬਦੁਲ ਮਲਿਕ ਬਿਨ ਮਿਰਵਾਨ ਦੇ ਮਾਤਹਿਤ ਇਰਾਕ ਦਾ ਗਵਰਨਰ ਹੈ, ਉਸਦੇ ਜ਼ੁਲਮਾਂ ਦੀ ਕਹਾਣੀ ਵੀ ਬੜੀ ਲੰਬੀ ਚੌੜੀ ਹੈ। ਮਗਰ ਫਿਰਾਉਨ ਦੀ ਸਫਾਕੀਅਤ, ਬਰਬਰੀਅਤ ਔਰ ਦਰਿੰਦਗੀ ਸ਼ੋਹਰਾ ਆਫਾਕ ਹੈ, ਔਰ ਕੁਰਾਨ ਕਰੀਮ ਨੇ ਉਸਨੂੰ ਜੋ ਲਕਬ ਦਿੱਤਾ ਹੈ ਉਹ ਹੈ ਵ ਫਿਰਾਉਨਾ ਜ਼ਿਲ ਔਤਾਦ, ਮੇਖਾਂ ਵਾਲਾ ਫਿਰਾਉਨ। ਯਾਨੀ ਅੱਲਾਹ ਤਾਲਾ ਨੇ ਉਸਨੂੰ ਇਹ ਖਿਤਾਬ ਦਿੱਤਾ ਹੈ ਉਸਦੇ ਜ਼ੁਲਮ ਦੀ ਪਾਦਾਸ਼ ਵਿੱਚ ਕਿ ਉਹ ਇਨਸਾਨੀ ਜਿਸਮ ਦੇ ਅੰਦਰ ਜ਼ਿੰਦਾ ਇਨਸਾਨਾਂ ਦੇ ਜਿਸਮ ਵਿੱਚ ਲੋਹੇ ਦੀਆਂ ਮੇਖਾਂ ਠੋਂਕਦਾ ਸੀ। ਹਮੇਸ਼ਾ ਦੀ ਦਵਾਮੀ ਬਾਦਸ਼ਾਹੀ ਜੋ ਹੈ ਉਹ ਅੱਲਾਹ ਦੀ ਜ਼ਾਤ ਦੀ, ਕੋਈ ਸਦਾ ਨਹੀਂ ਰਿਹਾ। ਇਹਨਾਂ ਚੰਦ ਸਾਲਾਂ ਦੇ ਅੰਦਰ ਕਿਤਨੇ ਇਨਕਲਾਬਾਤ ਆਏ ਨੇ, ਲੀਬੀਆ ਦਾ ਕਰਨਲ ਕਜ਼ਾਫੀ ਕਿਤਨੇ ਸਾਲ ਹੁਕਮਰਾਨ ਰਿਹਾ ਹੈ, ਮੁਲਕ ਇਰਾਕ ਦਾ ਸਦਰ ਸੱਦਾਮ ਹੁਸੈਨ। ਤੋ ਹੁਕਮਰਾਨੀ ਹਮੇਸ਼ਾ ਹਮੇਸ਼ਾ ਵਾਸਤੇ ਮਾਲਿਕੁਲ ਮੁਲਕ, ਬਾਦਸ਼ਾਹਾਂ ਦੇ ਬਾਦਸ਼ਾਹ, ਅਹਕਮੁਲ ਹਾਕਮੀਨ ਰੱਬੁਲ ਆਲਮੀਨ ਦੀ ਹੈ ਜੋ ਸਾਰੀ ਕਾਇਨਾਤ ਦਾ ਅਕੇਲਾ ਬਾਦਸ਼ਾਹ ਹੈ। ਹਦੀਸ ਕੁਦਸੀ ਹੈ, ਨਬੀ ਸੱਲਮ ਨੇ ਫਰਮਾਇਆ, ਅੱਲਾਹ ਤਾਲਾ ਫਰਮਾਉਂਦੇ ਨੇ ਆਨਾ ਮਾਲਿਕੁਲ ਮੁਲਕ, ਮੈਂ ਹੀ ਬਾਦਸ਼ਾਹੀ ਦਾ ਸਲਤਨਤ ਦਾ ਮਾਲਿਕ ਹਾਂ। ਆਨਾ ਮਾਲਿਕੁਲ ਮੁਲੂਕ, ਮੈਂ ਬਾਦਸ਼ਾਹਾਂ ਦਾ ਵੀ ਮਾਲਿਕ। ਕੁਲੂਬੁਲ ਮੁਲੂਕ ਫੀ ਯਦੀ, ਬਾਦਸ਼ਾਹਾਂ ਦੇ ਦਿਲ ਵੀ ਮੇਰੇ ਹੱਥ 'ਚ। ਬੀ ਯਦੀ ਅਲ ਅਮਰ, ਮੇਰੇ ਹੱਥ ਵਿੱਚ ਜੁਮਲਾ ਇਖਤਿਆਰਾਤ ਨੇ। ਉਕੱਲਬੁਲ ਲੈਲ ਵਲ ਨਹਾਰ, ਮੈਂ ਹੀ ਰਾਤ ਔਰ ਦਿਨ ਦੇ ਨਿਜ਼ਾਮ ਨੂੰ ਬਦਲਣੇ ਵਾਲਾ। ਤੋ ਬੰਦਾ ਕੋਈ ਤਦਬੀਰ ਕਰਦਾ ਹੈ, ਅੱਲਾਹ ਦੇ ਪ੍ਰੋਗਰਾਮ ਆਪਣੇ, ਉਸਦੀ ਪਲਾਨਿੰਗ ਆਪਣੀ। ਫਰਮਾਇਆ ਯੁਦੱਬਿਰੁਲ ਅਮਰਾ ਮਿਨ ਸਮਾਇ ਇਲਲ ਸੁਮਾ ਯਾਰੁਜੁ ਇਲੈ ਫੀ ਯੌਮਿਨ ਕਾਨਾ ਮਿਕਦਾਰੁਹੁ ਅਲਫ ਸਨਤਿਨ ਮਿਮਾ ਤਵਦੂ। ਅੱਲਾਹ ਕਹਿੰਦਾ ਮੈਂ ਹਰ ਕੰਮ ਦੀਆਂ ਤਦਬੀਰਾਂ ਕਰਨਾ, ਮੇਰੇ ਆਪਣੇ ਪ੍ਰੋਗਰਾਮ ਨੇ, ਬੰਦਿਆਂ ਦੇ ਆਪਣੇ ਪ੍ਰੋਗਰਾਮ ਨੇ, ਕਾਮਯਾਬ ਪ੍ਰੋਗਰਾਮ ਅਤੇ ਪਲਾਨਿੰਗ ਅੱਲਾਹ ਕਹਿੰਦਾ ਮੇਰੀ ਏ। ਵੱਲਾਹੁ ਗਾਲਿਬੁਨ ਅਲਾ ਅਮਰਿਹੀ ਵਲਾਕਿੰਨਾ ਅਕਸਰ ਨਾਸ ਲਾ ਯਾਲਮੂਨ। ਹਰ ਸ਼ੈ ਉੱਤੇ ਅੱਲਾਹ ਦਾ ਹੁਕਮ ਗਾਲਿਬ ਹੈ, ਪਰ ਬਹੁਤੇ ਲੋਕ ਇਸ ਬਾਤ ਨੂੰ ਨਹੀਂ ਜਾਣਦੇ। ਫਿਰਾਉਨ ਨੇ ਹਜ਼ਾਰਾਂ ਨੇ ਲੱਖ ਦੇ ਕਰੀਬ ਬੱਚਾ ਕਤਲ ਕਰਵਾਇਆ, ਉਹ ਵੀ ਮਾਸੂਮ।
اللہ اکبر، مگر اپنے پروگرام دے اندر کامیاب نہیں ہو سکیا۔ جس اسرائیلی بچے نے اللہ دے پروگرام دے تحت پیدا ہونا سی، جو عمران دے گھر وچ پیدا ہویا ہے، وہ دا نام موسیٰ رکھیا گیا ہے، وہ دی ماں بڑی نیک ہے، اسرائیلی خاتون بڑی پاک باز ہے، اللہ والی ہے۔ اس واسطے بچہ پیدا ہون تو بعد اللہ فرماندے نے واوحینا الی ام موسیٰ، اسا موسیٰ دی ماں وال وحی کیتی، یعنی اودے دل وچ الہام کیتا ہے، انقذفیہ فی التابوت، اے یوحنز، اے عمران دی بیوی، اے ام موسیٰ، فکر نہ کر، تیرے بچے دیاں حفاظت میں آپ کرنے والا ہاں، اینوں تابوت دے اندر ڈال کے دریا دیاں لہراں دے سپرد کر دے۔ اللہ اکبر، جے رب بچانا چاہے تے دریا تے سمندر دیاں موجاں وچ وی بچا لیندا ہے، وہ حفاظت کرن تے قادر ہے۔ انقذفی فی التابوت، تو صندوق وچ ڈال کے روڑ توں دے تے موڑ میں دیاں گا، انا رادو ہوئی لئی کے وجائلو من المرسلی، اے ام موسیٰ تو دریا وچ روڑ دے، کدی دریاواں وچ بھی کوئی بچیا ہے؟ اللہ اپنی بے نیازی وکھانا چاہتا ہے، کتے اگ دے شولیاں چ بچا لیندا ہے، کتے پانی دیاں موجاں چ بچا لیندا ہے، کتے خوہ وچ ڈگے ہوئے نو بچا لیندا ہے، تے کتے تلواراں وچ گرے ہوئے اپنے محبوب نو بچاندا ہے۔ وَإِذْ يَمْكُرُ بِكَ الَّذِينَ كَفَرُوا لِيُثْبِتُوكَ أَوْ يَقْتُلُوكَ أَوْ يُخْرِجُوكَ وَيَمْكُرُونَ وَيَمْكُرُ اللَّهُ وَاللَّهُ خَيْرُ الْمَاكِرِينَ۔ اے میرے محبوب، جدو اے تیرے بارے پلاننگا بنا رہے سن، محمد نو قید کر لو صلی اللہ علیہ وسلم، یا اینو دیس نکالا دے دیو، یا اینو قتل کر دیو، اینا دے اپنے پروگرام نے، واللہ خیر الماکرین۔ بہتر پروگرام کدہ ہے؟ اللہ فرماندا ہے میں موسیٰ دی حفاظت کرن تے قادر ہاں، اے ام موسیٰ فکر نہ کر، انا جائلو ہو، انا رادو ہوئی لئی، ایک ساڈا تیرے نال وعدہ ہے، اسی اینو تیرے وال ایویں سلامتی نال لوٹاواں گے۔ اللہ اکبر، جدھروں خطرہ سی ادھر ہی اللہ توڑ دیتا ہے، جیڑے پاسے وہ خطرہ ہے نا، اللہ آخیا مینو بھی رب نہ آخیا جی اس دشمن دے گھر میں اپنے موسیٰ نو شہزادہ بنا کے نہ پالا دے۔ اللہ اکبر، اور اے دشمن خود موسیٰ دی پرورش کرے گا، کوئی بندہ اپنے دشمن نو اپنے گھر پالنا پسند نہیں کرتا، آندے نے سپ پالنے والی گل نہیں، ایویں ہی ہے نا، لیکن اللہ کہیں دے پھر مینو رب کون آخے، جے میں فرعون دے گھر وچ اپنے محبوب کلیم موسیٰ نوں نہ پالا، ایدی پرورش ہوئے گی شاہی محل دے اندر، اور شہزادہ بن کے رہے گا۔ اللہ اکبر، جس وقت صندوق رڑ پیا، موسیٰ علیہ السلام دی ماں اپنی بیٹی مریم نوں کہندی، نی مریم ذرا کچھ فاصلے دے، کسے نوں معلوم نہ ہوئے، کوئی محسوس نہ کرے کہ صندوق نہ تیرا تعلق ہے، نگرانی کر دی جا تے پچھے پچھے لگی جا۔ اللہ اکبر، اللہ نے فرمایا
ਥੱਲੇ ਤੇਰੀ ਧੀ ਨਿਗਰਾਨੀ ਕਰਨ ਡਈ, ਉੱਤੇ ਮੈਂ ਕਰਨ ਡਿਆ। ਇਹਨੂੰ ਕਿਹੜਾ ਫਿਕਰ ਹੈ? ਅੱਲਾਹੁ ਅਕਬਰ ਕਬੀਰਾ। ਔਰ ਉਸ ਵਕਤ ਅੱਲਾਹ ਜ਼ੁਲ ਜਲਾਲ ਵਾਲੀ ਕਰਾਮ ਮੂਸਾ ਅਲੈਹਿਸ ਸਲਾਮ ਦੀ ਮਾਂ ਦੇ ਜਜ਼ਬਾਤ ਦੀ ਤਰਜਮਾਨੀ ਕਰ ਰਹੇ। ਫਰਮਾਇਆ, ਵਾ ਅਸਬਾ ਫੁਆਦੁ ਉਮੇ ਮੂਸਾ ਫਾਰਿਗਾ। ਮੂਸਾ ਦੀ ਮਾਂ ਦਾ ਦਿਲ ਬੜਾ ਬੇਕਰਾਰ ਹੈ, ਬੜਾ ਬੇਚੈਨ ਹੈ। ਇਨਕਾਦਤ ਲਤੁਬਦੀ ਬਹੀ, ਕਰੀਬ ਸੀ ਕਿ ਆਪਣੀ ਬੇਕਰਾਰੀ ਦਾ ਇਜ਼ਹਾਰ ਕਰ ਦਿੰਦੀਆਂ। ਐਂ ਸਮਝ ਲਓ ਵੱਸੋਂ ਬਾਹਰ ਗੱਲ ਹੋ ਜਾਂਦੀ, ਵੇ ਲੋਕੋ ਮੇਰਾ ਪੁੱਤਰ ਰੁੜ ਚੱਲਿਆ ਜੇ, ਵੇ ਮੇਰੀ ਮਦਦ ਕਰੋ, ਵੇ ਮੇਰਾ ਮੂਸਾ ਗਿਆ ਜੇ। ਕਰੀਬ ਸੀ ਕਿ ਮੂਸਾ ਦੀ ਮਾਂ ਯੋਹਾਨਸ ਬੇਕਰਾਰੀ ਦਾ ਇਜ਼ਹਾਰ ਕਰਦੀ। ਅੱਲਾ ਫਰਮਾਉਂਦੇ ਨੇ, ਲੌਲਾ ਅਰਬਤਨਾ ਅਲਾ ਕਲਬਿਆ ਲਿਤਕੂਨਾ ਮਿਨਲ ਮੁਮਿਨੀ। ਜੇ ਅਸੀਂ ਮੂਸਾ ਦੀ ਮਾਂ ਦੇ ਦਿਲ ਨੂੰ ਥੰਮਾ ਨਾ ਦਿੰਦੇ, ਜੇ ਅਸੀਂ ਉਹਨੂੰ ਸੰਭਾਲ ਕੇ ਨਾ ਰੱਖਦੇ। ਕਰੀਬ ਸੀ ਇਹ ਸਾਰਾ ਰਾਜ ਉਗਲ ਦਿੰਦੀ, ਬੇਕਰਾਰੀ ਦੇ ਅੰਦਰ, ਇਸ ਤਰਾਬ ਦੇ ਅੰਦਰ, ਇਸ ਪਰੇਸ਼ਾਨੀ ਦੇ ਅੰਦਰ। ਵਕਾਲਤ ਲੈ ਉਕਤੇ ਹੀ ਕੁਸੀ ਹੈ ਫਬਸੁਰਤ ਬਈ ਅੰਜੁਨ ਬਿਨ ਵਹੁਮ ਲਾ ਯਸ਼ੁਰੂ। ਫਿਰੌਨ ਆਪਣੇ ਆਪ ਨੂੰ ਕਹਿੰਦਾ ਆਨਾ ਰੱਬੁਕੁਮੁਲ ਆਲਾ, ਕੀ ਕਹਿੰਦਾ? ਇਹ ਰੱਬ ਹੈ ਉਤਰ ਨਖੱਤਰ, ਆਪਣਾ ਪੁੱਤਰ ਕੋਈ ਨਹੀਂ। ਸਦੂਕ ਜਿਸ ਵਕਤ ਸ਼ਾਹੀ ਮਹੱਲ ਦੇ ਨਾਲ ਲੱਗਾ, ਅੱਲਾ ਨੇ ਫਰਿਸ਼ਤਿਆਂ ਨੂੰ ਕਿਹਾ ਵੀ ਇਹਨੂੰ ਲੈ ਚੱਲੋ, ਇਹਦਾ ਰੁੱਖ ਉਸ ਨਹਿਰ ਵੱਲ ਮੋੜਨਾ ਜਿਹੜੀ ਫਿਰੌਨ ਦੇ ਬਾਗਾਂ ਵੱਲ ਜਾਂਦੀ, ਉਸ ਮਹੱਲ ਦੀ ਤਰਫ ਜਾਂਦੀ। ਮਹੱਲ ਦੀ ਦੀਵਾਰ ਦੇ ਨਾਲ ਜਾ ਕੇ ਸੰਦੂਕ ਲੱਗਿਆ। ਮਲਕਾ ਯਾਨੀ ਸੈਯਦਾ ਆਸੀਆ ਬਿੰਤੇ ਮਜ਼ਾਹਮ, ਉਹਨਾਂ ਨੇ ਨਜ਼ਰ ਪਈ ਕਨੀਜ਼ਾ ਨੂੰ, ਕਿਹਾ ਪਤਾ ਕਰੋ ਨਹੀਂ ਆ ਸੰਦੂਕ ਰੁੜਦਾ ਆਇਆ, ਇਹਦੇ ਵਿੱਚ ਕੀ? ਜ਼ਰਾ ਕੰਟਰੋਲ ਕਰੋ, ਕਿੱਥੇ ਗਿਆ? ਮੈਂ ਕਰਨਾ। ਕਨੀਜ਼ਾ ਨੇ ਸੰਦੂਕ ਪਕੜਿਆ, ਬਾਹਰ ਨਿਕਾਲਿਆ, ਖੋਲਿਆ। ਇੱਕ ਬੜਾ ਹੀ ਅਸੀਨ ਤਰੀਨ ਔਰ ਖੂਬਸੂਰਤ ਬੱਚਾ ਮੂੰਹ ਵਿੱਚ ਅੰਗੂਠਾ ਪਾ ਕੇ ਖੇਡ ਰਿਹਾ। ਔਰ ਯਾਦ ਰੱਖਣਾ, ਹਰ ਨਬੀ ਜਿਹਨੂੰ ਅੱਲਾ ਨਬੀ ਬਣਾਉਣਾ ਹੁੰਦਾ ਹੈ, ਉਹਦੇ ਅਸਬੋ ਨਸਬ ਦੀ ਵੀ ਅੱਲਾ ਹਿਫਾਜ਼ਤ ਕਰਦਾ ਹੈ, ਅਤੇ ਉਹਨੂੰ ਸ਼ਕਲੋ ਸੂਰਤ ਵੀ ਬਿਹਤਰੀਨ ਅਤਾ ਕਰਦਾ। ਕੋਈ ਨਬੀ ਕਾਣਾ ਨਹੀਂ ਗੁਜ਼ਰਿਆ, ਕੋਈ ਨਬੀ ਬਦ ਸ਼ਕਲ ਨਹੀਂ, ਹਰ ਨਬੀ ਖੂਬਸੂਰਤ ਹੁੰਦਾ ਹੈ। ਇੱਥੇ ਤਾਂ ਨਬੀ ਵੀ ਆਉਂਦੇ ਨੇ ਕਿ ਇੱਕ ਬੱਤੀ ਹੈ, ਬੱਤੀ ਕੋਈ ਹੈ, ਔਰ ਉਹ ਕਹਿੰਦੇ ਨੇ ਅਸੀਂ ਨਬੀ ਹਾਂ, ਨਬੂਵਤ ਦਾ ਚਾਅ ਚੜਿਆ। ਅੱਲਾਹੁ ਅਕਬਰ। ਬਜ਼ਾਹਿਰ ਤਾਂ ਉਸਨੂੰ ਇੱਕ ਨਾਰਮਲ ਇਨਸਾਨ ਵੀ ਤਸਲੀਮ ਨਹੀਂ ਕੀਤਾ ਜਾ ਸਕਦਾ, ਬਲਕਿ ਉਸਦੀ ਅਗਰ ਸੀਰਤ ਖਬੀਸਾ ਉਹ ਲਈਨਾ ਦੇਖੀ ਜਾਏ ਤਾਂ ਉਹ ਇਨਸਾਨੀਅਤ ਦੇ ਦਾਇਰੇ 'ਚੋਂ ਹੀ ਬਾਹਰ। ਕੈਸੀ ਕਬੀ ਹਰਕਾਤ ਔਰ ਖਬੀਸਾਨਾ ਸੀਰਤ, ਔਰ ਫਿਰ ਕਹਿਣਾ ਜੀ ਮੈਂ ਨਬੀ। ਮਾਲੀ ਖੋਲੀਆ ਔਰ ਮਿਰਾਕ ਦਾ ਮਰੀਜ਼ ਅੱਲਾ ਤਾਲਾ ਆਪਣੇ ਸੱਚੇ ਨਬੀ ਦੀ ਸੀਰਤ ਦੀ ਵੀ ਹਿਫਾਜ਼ਤ ਕਰਦਾ ਹੈ, ਅਦਾਤੋ ਖਸਲਾਤ ਦੀ ਵੀ ਹਿਫਾਜ਼ਤ ਕਰਦਾ। ਅੱਲਾਹੁ ਅਕਬਰ। ਇਸ ਲਿਹਾਜ਼ ਨਾਲ ਮੂਸਾ ਅਲੈਹਿ ਸਲਾਮ ਤਾਂ ਬੜੇ ਖੂਬਸੂਰਤ, ਔਰ ਯਾਦ ਰੱਖਣਾ ਕਿ ਮੂਸਾ ਅਲੈਹਿ ਸਲਾਮ ਦਾ ਮਕਾਮ ਬੜਾ ਬੁਲੰਦ ਹੈ। ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਸਭ ਤੋਂ ਪਹਿਲੇ
ਕਿਆਮਤ ਵਾਲੇ ਦਿਨ ਜਦੋਂ ਲੋਕ ਯਾਨੀ ਮੁਰਦੇ ਕਬਰਾਂ ਵਿੱਚੋਂ ਖੜੇ ਹੋਣਗੇ, ਸਭ ਤੋਂ ਪਹਿਲੇ ਮੇਰੀ ਕਬਰ ਸ਼ੱਕ ਹੋਵੇ, ਮੈਂ ਆਪਣੀ ਕਬਰ ਵਿੱਚੋਂ ਖੜਾ ਹੋਵਾਂਗਾ। ਮਗਰ ਮੈਂ ਵੇਖਾਂਗਾ ਕਿ ਜਦੋਂ ਮੈਂ ਹੋਸ਼ 'ਚ ਆ ਗਿਆ, ਮੇਰੇ ਤੋਂ ਵੀ ਪਹਿਲੇ ਮੂਸਾ ਕਲੀਮੁੱਲਾ ਅੱਲਾਹ ਦੇ ਅਰਸ਼ ਦਾ ਪਾਇਆ ਪਕੜ ਕੇ ਖੜੇ ਹੋ। ਫਿਰ ਆਪ ਫਰਮਾਉਂਦੇ ਨੇ ਸ਼ਾਇਦ ਇਹ ਉਸ ਬੇਹੋਸ਼ੀ ਦਾ ਸਿਲਾ ਹੈ ਜੋ ਕੋਹੇ ਤੂਰ ਦੇ ਉੱਤੇ ਖਰ ਮੂਸਾ ਸਾਇਕਾ, ਅੱਲਾਹ ਦੀ ਦੀਦਾਰ ਦੀ ਤਜੱਲੀ ਦੇ ਪੇਸ਼ੇ ਨਜ਼ਰ ਆਪ ਗਿਰ ਕੇ ਬੇਹੋਸ਼ ਹੋ ਗਏ ਸਨ। ਅੱਲਾਹ ਉਹਦੇ ਬਦਲੇ ਵਿੱਚ ਮੂਸਾ ਨੂੰ ਅੱਜ ਜਲਦੀ ਹੋਸ਼ ਅਤਾ ਕਰ ਦਿੱਤੀ ਔਰ ਮੂਸਾ ਅੱਲਾਹ ਦੇ ਅਰਸ਼ ਦਾ ਪਾਇਆ ਪਕੜ ਕੇ ਖੜੇ। ਔਰ ਮੇਰਾਜ ਵਾਲੀ ਹਦੀਸ ਉਸ ਦੇ ਅੰਦਰ ਵੀ ਇਹ ਮੂਸਾ ਅਲੈਹਿਸ ਸਲਾਮ ਦੀ ਮੁਲਾਕਾਤ ਛੇਵੇਂ ਆਸਮਾਨ 'ਤੇ ਹੋਈ, ਯਾਨੀ ਈਸਾ ਅਲੈਹਿਸ ਸਲਾਮ ਦੀ, ਯਹੀ ਅਲੈਹਿਸ ਸਲਾਮ ਦੀ ਮੁਲਾਕਾਤ, ਸੈਯਦਨਾ ਯੂਸਫ ਅਲੈਹਿਸ ਸਲਾਮ ਦੀ ਮੁਲਾਕਾਤ, ਹਜ਼ਰਤ ਇਦਰੀਸ ਦੀ ਮੁਲਾਕਾਤ, ਹਜ਼ਰਤ ਹਾਰੂਨ ਦੀ ਮੁਲਾਕਾਤ, ਹਜ਼ਰਤ ਆਦਮ ਅਲੈਹਿਸ ਸਲਾਮ ਦੀ ਮੁਲਾਕਾਤ, ਯਾਨੀ ਦੇਖ ਲਓ ਮਦਾਰ ਜੇ ਕਿ ਪਹਿਲੇ ਆਸਮਾਨ 'ਤੇ ਆਦਮ, ਦੂਸਰੇ 'ਤੇ ਹਜ਼ਰਤ ਈਸਾ ਔਰ ਤੀਸਰੇ 'ਤੇ ਹਜ਼ਰਤ ਯੂਸਫ, ਚੌਥੇ 'ਤੇ ਹਜ਼ਰਤ ਇਦਰੀਸ, ਪੰਜਵੇਂ 'ਤੇ ਹਜ਼ਰਤ ਹਾਰੂਨ ਔਰ ਛੇਵੇਂ 'ਤੇ ਹਜ਼ਰਤ ਮੂਸਾ, ਸੱਤਵੇਂ 'ਤੇ ਅੱਲਾਹ ਦਾ ਖਲੀਲ। ਅੱਲਾਹੁ ਅਕਬਰ ਕਿ ਬੈਤੁਲ ਮਾਮੂਰ ਦੀ ਦੀਵਾਰ ਨਾਲ ਟੇਕ ਲਗਾ ਕੇ ਖਲੀਲੁੱਲਾ ਬੈਠੇ। ਮੂਸਾ ਅਲੈਹਿਸ ਸਲਾਮ ਦਾ ਇਤਨਾ ਸ਼ਾਨ ਹੈ, ਇਤਨਾ ਮਕਾਮ ਹੈ। ਇਸੇ ਵਾਸਤੇ ਇੱਕ ਉਹ ਹਦੀਸ ਮੈਂ ਪੇਸ਼ ਕਰਨਾ ਚਾਹੁੰਦਾ ਕਿ ਨਬੀ ਸੱਲਮ ਦੇ ਪਾਸ ਹੀ ਇੱਕ ਸ਼ਖਸ ਤੌਰਾਤ ਦਾ ਵਰਕਾ ਪੜ੍ਹ ਰਿਹਾ ਔਰ ਉਹ ਸ਼ਖਸ ਕੌਣ ਹੈ? ਅੱਲਾਹ ਅਕਬਰ, ਸੈਯਦਨਾ ਉਮਰ ਫਾਰੂਕ। ਸਿੱਦੀਕ ਅਕਬਰ ਵੀ ਕਰੀਬ ਬੈਠੇ ਨੇ ਔਰ ਉਸ ਵਕਤ ਮੌਕੇ 'ਤੇ ਹਜ਼ੂਰ ਦਾ ਚਿਹਰਾ ਗੁੱਸੇ ਨਾਲ ਸੁਰਖ ਹੋ ਗਿਆ ਔਰ ਸਿੱਦੀਕ ਅਕਬਰ ਨੇ ਕਿਹਾ, ਉਮਰ ਤੂੰ ਇਹ ਵਰਕਾ ਪੜ੍ਹੀ ਆਉਣਾ, ਤੇਰੀ ਮਾਂ ਤੈਨੂੰ ਗੁੰਮ ਪਾਏ, ਤੂੰ ਅੱਲਾਹ ਦੇ ਰਸੂਲ ਦਾ ਚਿਹਰਾ ਨਹੀਂ ਵੇਖਦਾ ਕਿ ਗੁੱਸੇ ਨਾਲ ਸੁਰਖ ਹੋ ਰਿਹਾ? ਉਹਨਾਂ ਨੇ ਦੇਖਿਆ ਤਾਂ ਕਹਿਣ ਲੱਗੇ, ਰਜ਼ੀਤੁ ਬਿੱਲਾਹ ਰੱਬਨ ਵਬਿਲ ਇਸਲਾਮ ਦੀਨਨ ਵਬਿ ਮੁਹੰਮਦਿਨ ਨਬੀਨ ਸੱਲੱਲਾਹੁ ਅਲੈਹਿ ਵਸੱਲਮ, ਮੈਂ ਅੱਲਾਹ ਦੇ ਰੱਬ ਹੋਣ 'ਤੇ ਰਾਜ਼ੀ ਹਾਂ, ਇਸਲਾਮ ਦੇ ਦੀਨ ਹੋਣ 'ਤੇ ਰਾਜ਼ੀ ਹਾਂ ਔਰ ਤੁਹਾਡੇ ਨਬੀ ਹੋਣ 'ਤੇ ਰਾਜ਼ੀ। ਆਪ ਨੇ ਫਰਮਾਇਆ, ਉਮਰ ਜਿਸ ਨਬੀ ਦੇ ਉੱਤੇ ਇਹ ਕਿਤਾਬ ਉਤਰੀ ਏ ਜਿਹਦਾ ਵਰਕਾ ਤੂੰ ਤਿਲਾਵਤ ਕਰ ਰਿਹਾ, ਅਸੀਂ ਤਾਂ ਕੁਰਾਨ ਛੱਡ ਕੇ ਨਾਵਲ ਪੜ੍ਹਨੇ ਹਾਂ ਨਾ, ਇਹਨਾਂ ਦੀ ਨਿਸ਼ਾਨ ਹੀ ਕੋਈ ਨਹੀਂ ਨਾ। ਹੁਣ ਤਾਂ ਲੋਕ ਜਾਹਲ ਤੱਕ ਕਹਿੰਦੇ ਨੇ ਕਿ ਸੈਵ ਮਲੂਕ ਕੁਰਾਨ ਦਾ ਨਿਚੋੜ ਏ। ਅਸਤਗਫਿਰੁੱਲਾਹ, ਹੁਣ ਲੋਕਾਂ ਨੇ ਆਪਣੀਆਂ ਬਣਾਈਆਂ ਹੋਈਆਂ ਆਪ ਲਿਖੀਆਂ ਹੋਈਆਂ ਕਿਤਾਬਾਂ ਨੂੰ ਇੰਨਾ ਦਰਜਾ ਦਿੱਤਾ ਕਿ ਉਹ ਕਹਿੰਦੇ ਨੇ ਕਿ ਅਲ ਹਦਾਇਆ ਕਲ ਕੁਰਾਨ, ਹਦਾਇਆ ਕੁਰਾਨ ਦੀ ਮਾਨਿੰਦੇ। ਅਸਤਗਫਿਰੁੱਲਾਹ, ਅਸਤਗਫਿਰੁੱਲਾਹ। ਔਰ ਇੱਥੋਂ ਤੱਕ ਮੁਬਾਲਗਾ ਅਫਰਾਤੋ ਤਫਰੀਤ ਹੈ ਕਿ ਬਾਦ ਸ਼ਖਸੀਅਤ ਨੂੰ ਇਤਨਾ ਚੜ੍ਹਾਇਆ ਗਿਆ, ਬੁਲੰਦ ਕੀਤਾ ਗਿਆ। ਖੁਦ ਨਬੀ ਸੱਲਮ ਨੇ ਫਰਮਾਇਆ, ਲਾ ਤੁਤਰੂਨੀ ਕਮਾ ਅਤਰਤਿਨ ਨਸਾ ਰਬਨ ਮਰੀਅਮ, ਮੈਨੂੰ ਇਹਨਾਂ ਨਾ ਚੜ੍ਹਾਉਣਾ, ਇਹਨਾਂ ਨਾ ਮੇਰਾ ਮਕਾਮ ਬੁਲੰਦ ਕਰਨਾ ਕਿ ਜਿਸ ਤਰ੍ਹਾਂ ਈਸਾਈਆਂ ਨੇ ਈਸਾ ਇਬਨੇ ਮਰੀਅਮ ਨੂੰ ਇਤਨਾ ਬੁਲੰਦ ਕੀਤਾ ਕਿ ਅੱਲਾਹ ਦਾ ਬੇਟਾ ਕਰਾਰ ਦੇ ਦਿੱਤਾ। ਲਾ ਤਰਫਾਉਨੀ ਫੌਕਾ ਕਦਰੀ, ਮੇਰੇ ਮਕਾਮ ਤੋਂ ਮੈਨੂੰ ਬੁਲੰਦ ਨਾ ਕਰਨਾ। ਫਇਨਮਾ ਅਨਾ ਬਸ਼ਰੁਨ ਇਨਲਾ ਜਾਲਨੀ ਅਬਦਨ ਕਬਲਾਈ ਯਜਾਲਨੀ ਨਬੀਆ, ਅੱਲਾਹ ਨੇ ਮੈਨੂੰ ਨਬੀ ਬਣਾਉਣ ਤੋਂ ਪਹਿਲਾਂ ਆਪਣਾ ਬੰਦਾ ਬਣਾਇਆ। ਅੱਲਾਹੁ ਅਕਬਰ, ਤੂੰ ਮੁਬਾਲਗਾ ਜਾਇਜ਼ ਨਹੀਂ ਕਿਸੇ ਸ਼ਖਸੀਅਤ ਦੇ ਬਾਰੇ ਜਾਂ ਕਿਸੇ ਕਿਤਾਬ ਦੇ ਬਾਰੇ। ਖੈਰ ਅਲ ਹਦੀਏ ਹਦੀਓ ਮੁਹੰਮਦਿਨ ਸੱਲੱਲਾਹੁ ਅਲੈਹਿ ਵਸੱਲਮ, ਸਾਰੀਆਂ ਰਹਿਨੁਮਾਈਆਂ ਤੋਂ ਬਿਹਤਰ ਰਹਿਨੁਮਾਈ
ਕਿਸੇ ਇਮਾਮ ਦੀ ਨਹੀਂ, ਕਿਸੇ ਫਕੀਰ ਦੀ ਨਹੀਂ, ਕਿਸੇ ਮੁਜਤਹਿਦ ਦੀ ਨਹੀਂ, ਕਿਸੇ ਮੁਹੱਦਿਸ ਦੀ ਨਹੀਂ, ਬਲਕਿ ਇਮਾਮ ਕਾਇਨਾਤ ਫਖਰ ਮੌਜੂਦਾਤ ਹਜ਼ਰਤ ਮੁਹੰਮਦ ਰਸੂਲੁੱਲਾਹ ਦੀ ਰਹਿਨਮਾਈ, ਸਭ ਤੋਂ ਬਿਹਤਰ ਰਹਿਨਮਾਈ ਸੱਲੱਲਾਹੁ ਅਲੈਹਿ ਵਸੱਲਮ। ਤੂੰ ਇਸ ਮੌਕੇ ਤੇ ਮੇਰੇ ਪੀਰ ਮੁਰਸ਼ਦ ਸੈਯਦ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਨੇ ਇਰਸ਼ਾਦ ਫਰਮਾਇਆ, ਮੂਸਾ ਜਿਸ ਨਬੀ ਦੇ ਉੱਤੇ ਉਤਰਨ ਵਾਲੀ ਕਿਤਾਬ ਤੌਰਾਤ ਦਾ ਤੂੰ ਵਰਕਾ ਪੜ੍ਹ ਰਿਹਾ ਕੁਰਾਨ ਦੇ ਹੁੰਦਿਆਂ, ਅੱਲਾਹ ਅਕਬਰ, ਲਉ ਕਾਨ ਮੂਸਾ ਹਈਯਨ, ਅਗਰ ਇਸ ਵਕਤ ਮੂਸਾ ਜ਼ਿੰਦਾ ਹੁੰਦੇ ਨਾ, ਮਾ ਵਸਿਆਹੂ ਇਲਤਿਬਾਈ, ਮੇਰੀ ਇਤਾਤ, ਮੇਰੀ ਇਤਬਾ ਔਰ ਮੇਰੀ ਫਰਮਾ ਬਰਦਾਰੀ ਤੋਂ ਬਗੈਰ ਮੂਸਾ ਕੋਲ ਵੀ ਕੋਈ ਰਸਤਾ ਨਹੀਂ ਸੀ, ਕੋਈ ਚਾਰਾ ਕਾਰ ਨਹੀਂ। ਔਰ ਦੂਸਰੀ ਰਿਵਾਇਤ ਇਹ ਹੈ, ਲਉ ਜਾ ਕੁਮ ਮੂਸਾ ਫਤਬਾ ਤੁਮੂ ਹੋ ਵਤਰਕ ਤੁਮੂ ਨੀ ਲਜ਼ਲਲ ਤੁਮਨ ਸਵਾ ਇਸ ਸਬੀਲ, ਅਗਰ ਇਸ ਵਕਤ ਮੂਸਾ ਤੁਹਾਡੇ ਕੋਲ ਜ਼ਿੰਦਾ ਹੋ ਕੇ ਆ ਜਾਣ, ਮੈਨੂੰ ਛੱਡ ਕੇ ਤੁਸੀਂ ਮੂਸਾ ਦੇ ਪਿੱਛੇ ਚੱਲ ਪਵੋ, ਤੁਸੀਂ ਗੁੰਮਰਾਹ ਹੋ ਜਾਓ। ਮੂਸਾ ਨੂੰ ਵੀ ਆ ਕੇ ਇਸ ਸੋਨੇ ਦਾ ਕਲਮਾ ਪੜ੍ਹਨਾ ਪੈਗਾ, ਸੋਨੇ ਦੇ ਪਿੱਛੇ ਟੁਰਨਾ ਪੈਗਾ। ਅੱਲਾਹੁ ਅਕਬਰ, ਇਤਨੀ ਸ਼ਾਨ ਹੈ ਮੇਰੇ ਮੁਸਤਫਾ ਦੀ। ਤੋ ਦੇਖ ਲਓ ਸੈਯਦਨਾ ਮੂਸਾ ਅਲੈਹਿ ਸਲਾਮ, ਇੰਨੀ ਸ਼ਾਨ ਵਾਲੇ ਪੈਗੰਬਰ ਫਿਰ ਕਿੱਡੇ ਕੁ ਸੋਹਣੇ ਹੋਣਗੇ। ਮਾਈ ਆਸੀਆ ਨੇ ਵੇਖਿਆ ਅਤੇ ਆਖਿਆ ਅਸੀਂ ਇਹਨੂੰ ਆਪਣਾ ਬੇਟਾ ਬਣਾਵਾਂਗੇ। ਅਸਾਈ ਅਨਫਾਨਾ ਔ ਨਤਖਜ਼ੂ ਵਲਦਾ, ਇਹ ਸਾਨੂੰ ਨਫ਼ਾ ਦੇਗਾ, ਜਿਹਨੇ ਆਖਿਆ ਸੀ ਨਫ਼ਾ ਦੇਗਾ ਉਹਨੂੰ ਮੂਸਾ ਨੇ ਨਫ਼ਾ ਹੀ ਦਿੱਤਾ। ਇਹ ਜਦੋਂ ਸੰਦੂਕ ਜਾਂਦਾ ਪਿਆ ਹੈ ਅਤੇ ਅੱਲਾ ਮੂਸਾ ਦੀ ਮਾਂ ਨੂੰ ਕਹਿ ਰਿਹਾ ਫਿਕਰ ਨਾ ਕਰ, ਯਾ ਖੁਦ ਹੋ ਅਦੁਵੁੱਲੀ ਵਾਦੁਵੁੱਲਾਹ, ਜਿਹੜਾ ਮੇਰਾ ਦੁਸ਼ਮਣ ਦੇ ਇਸ ਬੱਚੇ ਦਾ ਦੁਸ਼ਮਣ ਉਹ ਇਹਨੂੰ ਪਕੜੇਗਾ। ਅੱਲਾਹੁ ਅਕਬਰ, ਅੱਲਾ ਹਿਫਾਜ਼ਤ ਆਪ ਕਰਵਾ ਰਿਹਾ ਨਾ। ਮੇਰਾ ਰੱਬ ਚਾਹੇ ਤੇ ਬਾਡੀ ਗਾਰਡ ਕੋਲੋਂ 16 ਗੋਲੀਆਂ ਇੰਦਰਾ ਗਾਂਧੀ ਨੂੰ ਮਰਵਾ ਦੇ। ਕਿਉਂ ਜੀ, ਬਾਡੀ ਗਾਰਡ ਸਿੱਖ ਸੀ ਨਾ, 16 ਸਾਲ ਹਕੂਮਤ ਕੀਤੀ ਏ ਨਹਿਰੂ ਦੀ ਇਸ ਬੇਟੀ ਨੇ, ਅੱਲਾ ਹਰ ਸਾਲ ਦੇ ਬਦਲੇ ਇੱਕ ਗੋਲੀ ਮਰਵਾਈ, 16 ਸਾਲ ਦੇ ਬਦਲੇ 16 ਗੋਲੀਆਂ ਜਿਸਮ ਦੇ ਅੰਦਰ ਪੈਵਸਤ ਹੋ ਗਈਆਂ ਨੇ। ਅੱਲਾ ਚਾਹੇ ਮੁਹਾਫਜ਼ਾਂ ਕੋਲੋਂ ਮਰਵਾ ਦਿੰਦਾ ਏ, ਅੱਲਾ ਚਾਹੇ ਤੇ ਸਲਮਾਨ ਤਾਸੀਰ ਨੂੰ ਉਹਦੇ ਬਾਡੀ ਗਾਰਡ ਕੋਲੋਂ ਮਰਵਾ ਦੇ। ਮਰਵਾਇਆ ਕਦੇ ਜੀ? ਅੱਲਾਹੁ ਅਕਬਰ। ਤੇ ਜੇ ਰੱਬ ਚਾਹੇ ਤੇ ਦੁਸ਼ਮਣ ਕੋਲੋਂ ਵੀ ਕੰਮ ਲੈ ਸਕਦਾ ਏ। ਇੱਕ ਬੰਦਾ ਕਹਿੰਦਾ ਮੈਂ ਸਾਰੀ ਰਾਤ ਸੁੱਤਾ ਰਿਹਾ ਵਾਂ, ਨੀਂਦ ਬੜੀ ਗਹਿਰੀ ਸੀ, ਜਵਾਨੀ ਦਾ ਦੌਰ ਏ, ਇੱਕ ਸੱਪ ਮੇਰੇ ਥੱਲੇ ਲੇਟਿਆ ਹੋਇਆ ਹੈ, ਮੈਂ ਉਹਦੇ ਉੱਤੇ ਲੇਟਿਆ ਹੋਇਆ, ਮੈਨੂੰ ਮਹਿਸੂਸ ਨਹੀਂ ਹੋਇਆ, ਜਦੋਂ ਮੈਂ ਉੱਠਿਆ ਵਾਂ ਤੇ ਸੱਪ ਨਾਲ ਲੇਟਿਆ ਹੋਇਆ। ਅੱਲਾ ਬਚਾਉਣ ਨਾਲ ਜੀ, ਅੱਲਾਹੁ ਅਕਬਰ। ਦੁਸ਼ਮਣ ਨੇ ਤਾਬੂਤ ਪਕੜਿਆ ਹੈ, ਮਾਈ ਆਸੀਆ ਮੂਸਾ ਦੇ ਉਸਨੂੰ ਜਮਾਲ ਤੇ ਫਰਿਫਤਾ ਹੋ ਗਈਆਂ, ਨਹੀਂ ਅੱਜ ਤੱਕ ਮੈਂ ਏਡਾ ਸੋਹਣਾ ਮੁੰਡਾ ਨਹੀਂ ਵੇਖਿਆ। ਅੱਲਾਹੁ ਅਕਬਰ, ਨਬੀ ਹੁੰਦਾ ਹੀ ਸੋਹਣਾ ਹੈ ਨਬੀ। ਅੱਲਾਹੁ ਅਕਬਰ ਕਬੀਰਾ। ਔਰ ਉਸ ਵਕਤ ਮਾਈ ਆਸੀਆ ਬੋਲੀ ਉਹਦਾ ਜੁਮਲਾ, ਉਹਦੇ ਦਿਲ ਦੇ ਜਜ਼ਬਾਤ ਅੱਲਾ ਕੁਰਾਨ ਬਣਾ ਦਿੱਤੇ ਨੇ। ਵਕਾਲਾ ਤਿਮਰਾ ਤੋ ਫਿਰਾਉਨਾ ਕੁਰਤ ਆਈ ਨੀਲੀ ਵਲਕ, ਫਿਰਾਉਨ ਆਪਣੇ ਸ਼ੌਹਰ ਨੂੰ ਕਹਿੰਦੀ ਏ
ਇਹ ਮੇਰੀ ਤੇ ਤੇਰੀ ਅੱਖਾਂ ਦੀ ਠੰਡਕ ਬਣੇਗਾ, ਇਹਨੂੰ ਵੇਖ ਕੇ ਅੱਖਾਂ ਠੰਡੀਆਂ ਹੋਣਗੀਆਂ, ਕਲੇਜਾ ਠੰਡਾ ਹੋਵੇਗਾ। ਅਸੀਂ ਪਹਿਲੇ ਹੀ ਬੇਔਲਾਦ ਹਾਂ, ਹੁਣ ਸਾਹਿਬੇ ਔਲਾਦ ਬਣ ਜਾਵਾਂਗੇ। ਅੱਲਾਹੁ ਅਕਬਰ। ਬਾਦਸ਼ਾਹ ਹੋ ਕੇ ਫਿਰ ਆਪਣੇ ਆਪ ਨੂੰ ਰੱਬ ਸਦਾਉਣ ਵਾਲਾ ਤੇ ਹੈ ਬੇਔਲਾਦ। ਮੈਂ ਤੇ ਕਈ ਪੀਰ ਵੇਖੇ ਨੇ, ਲੋਕਾਂ ਨੂੰ ਮੁੰਡੇ ਦਿੰਦੇ ਨੇ, ਆਪਣੇ ਕੋਲ ਔਲਾਦ ਹੀ ਕੋਈ ਨਹੀਂ। ਔਰ ਲੋਕਾਂ ਕਹਿੰਦੇ ਜਾ ਹੋ ਜਾਈਦਾ, ਐਸੇ ਸਾਲ ਹੋ ਜਾਏਗਾ, ਮੁੰਡਾ ਹੋ ਜਾਏਗਾ। ਅੱਲਾਹੁ ਅਕਬਰ। ਉਹ ਤੇਰੇ ਵੱਲ ਕਿਉਂ ਨਹੀਂ ਹੁੰਦਾ? ਤੂੰ ਜੋ ਇੰਨੇ ਸਾਲਾਂ ਦਾ ਪੀਰ ਬਣਿਆ ਹੈ, ਗੱਦੀ ਨਸ਼ੀਨ ਹੈ, ਕਰਮਤੀਆ ਹੈ, ਬੜੀ ਤੇਰੀ ਅਪਰੋਚ ਹੈ, ਬੜਾ ਤੂੰ ਅੱਲਾਹ ਵਾਲਾ ਹੈ, ਮੁਕਰਬ ਬਾਰਗਾਹ ਇਲਾਹੀ ਹੈ, ਤੇਰੇ ਵੱਲ ਕਿਉਂ ਨਹੀਂ ਹੁੰਦਾ? ਤੀਆਂ ਪੁੱਤ ਦਿੰਦਾ ਕਿਧਰੇ ਰੱਬ ਸੋਹਣਾ, ਅਣਗਿਣਤ ਨਾਲੇ ਜ਼ਰ ਮਾਲ ਦੇਵੇ। ਕਿਧਰੇ ਪੁੱਤਰਾਂ ਨੂੰ ਲੋਕੀ ਸਹਿਕਦੇ ਨੇ, ਤੇ ਉਹ ਸਿਰਫ ਧੀਆਂ ਦੇ ਕੇ ਟਾਲ ਦੇਵੇ। ਕਿਧਰੇ ਧੀ ਵੀ ਨਹੀਂ ਤੇ ਪੁੱਤ ਵੀ ਨਹੀਂ, ਕਿਧਰੇ ਧੀ ਵੀ ਨਹੀਂ ਤੇ ਪੁੱਤ ਵੀ ਨਹੀਂ, ਦੁਆ ਜੀਆਂ ਨੂੰ ਕਰ ਬੇਹਾਲ ਦੇਵੇ। ਕਿਧਰੇ ਦੇਵੇ ਔਲਾਦ ਤੇ ਫਿਰ ਖੋਲੇ, ਸਗੋਂ ਲਾਂਬੂ ਕਲੇ ਜਿਹੜੇ ਬਾਲ ਦੇਵੇ। ਕਿਧਰੇ ਨਹੀਂ ਕੋਈ ਖਾਣ ਕਮਾਉਣ ਵਾਲਾ, ਦੌਲਤ ਮੀਂਹ ਦੇ ਵਾਂਗ ਵੀ ਬਰਸਦੀ ਏ। ਕਿਧਰੇ ਹੀਰਿਆਂ ਜਈ ਔਲਾਦ ਵੇਖੀ, ਪਈ ਟੁੱਕਰ ਦੇ ਭੋਰੇ ਨੂੰ ਤਰਸਦੀ ਏ। ਭਾਵੇਂ ਨਬੀ ਹੋਵੇ ਭਾਵੇਂ ਵਲੀ ਹੋਵੇ, ਭਾਵੇਂ ਨਬੀ ਹੋਵੇ ਭਾਵੇਂ ਵਲੀ ਹੋਵੇ, ਅੱਗੇ ਉਸ ਦੇ ਕੋਈ ਵੀ ਖੰਘਦਾ ਨਹੀਂ। ਭਾਵੇਂ ਨਬੀ ਹੋਵੇ ਭਾਵੇਂ ਵਲੀ ਹੋਵੇ, ਐਵੇਂ ਗੱਲ ਹੈ, ਕੋਈ ਗਲਤ ਬਿਆਨ ਤਾਂ ਨਹੀਂ? ਭਾਵੇਂ ਨਬੀ ਹੋਵੇ ਭਾਵੇਂ ਵਲੀ ਹੋਵੇ, ਅੱਗੇ ਉਸ ਦੇ ਕੋਈ ਵੀ ਖੰਘਦਾ ਨਹੀਂ। ਉਹਨੂੰ ਨਹੀਂ ਦਿੰਦਾ ਜਿਹੜਾ ਮੰਗਦਾ ਏ, ਉਹਨੂੰ ਨਹੀਂ ਦਿੰਦਾ ਜਿਹੜਾ ਮੰਗਦਾ ਏ, ਉਹਨੂੰ ਦੇਈ ਜਾਂਦਾ ਜਿਹੜਾ ਮੰਗਦਾ ਨਹੀਂ। ਬਾਬਾ ਖਾਦਮ ਯਾਦ ਆ ਗਿਆ, ਅੱਲਾ ਗਰੀ ਕੇ ਰਹਿਮਤ ਕਰੇ। ਅੰਮਾ ਕਾਸ ਨੂੰ ਟੱਕਰਾਂ ਮਾਰਨੀ ਏ, ਭੈਣੇ ਕਿੱਥੇ ਜਾ ਟੱਕਰਾਂ ਮਾਰਨੀ ਏ, ਨੀ ਪੁੱਤਰ ਦਿੰਦਾ ਹੀ ਆਪ ਅਸਮਾਨ ਵਾਲਾ, ਪੁੱਤਰ ਦਿੰਦਾ ਹੀ ਆਪ ਅਸਮਾਨ ਵਾਲਾ। ਨੀ ਤੂੰ ਵੇਖਦੀ ਨਹੀਂ ਟੋਰਾਂ ਡੰਗਰਾਂ ਨੂੰ, ਕਹਿ ਕੌਣ ਇਹਨਾਂ ਨੂੰ ਪੁੱਤ ਜਮਾਣ ਵਾਲਾ। ਮੱਝੀ ਗਾਈਂ ਦੇ ਪੈ ਨੀ ਵਗ ਫਿਰਦੇ, ਮੱਝੀ ਗਾਈਂ ਦੇ ਪੈ ਨੀ ਵਗ ਫਿਰਦੇ, ਭੇਡਾਂ ਬੱਕਰੀਆਂ ਕੌਣ ਵਧਾਉਣ ਵਾਲਾ। ਨੀ ਪੈਦਾ ਪੱਖੂਆਂ ਦੀਆਂ ਕਰਕੇ ਕਈ ਕਿਸਮਾਂ, ਰੱਬ ਡਾਰਾਂ ਦੀਆਂ ਡਾਰਾਂ ਉਡਾਉਣ ਵਾਲਾ। ਅੱਲਾਹੁ ਅਕਬਰ। ਹੈ ਬਾਦਸ਼ਾਹ ਕਹਿੰਦਾ ਮਿਸਰ ਦੀਆਂ ਨਹਿਰਾਂ ਦਾ ਪਾਣੀ ਮੇਰੇ ਹੁਕਮ ਨਾਲ ਚੱਲਦਾ ਹੈ, ਆਣਾ ਰੱਬੁਕੁਮ ਲਾਲਾ, ਮੈਂ ਬਹੁਤ ਉੱਚਾ ਰੱਬ ਹਾਂ। ਅੱਲਾਹੁ ਅਕਬਰ। ਪਰ ਆਪਣੀ ਕੋਲ ਔਲਾਦ ਕੋਈ ਨਹੀਂ। ਵੇਖ ਕੇ ਨਾ ਮਾਈ ਆਸੀਆ ਦੀ ਮੁਹੱਬਤ ਮੂਸਾ ਨਾਲ, ਕਹਿੰਦਾ ਮੈਨੂੰ ਇਹ ਬੱਚਾ ਖਤਰਨਾਕ ਜਾ। ਕਿਸ ਤਰ੍ਹਾਂ ਅਖੇ ਵੇਖੇ ਨਾ, ਡੇਲੇ ਕੱਢ ਕੱਢ ਕੇ ਮੇਰੇ ਵੱਲੋਂ ਵਹਿੰਦਾ। ਅੱਲਾਹੁ ਅਕਬਰ। ਉਸ ਬੀਬੀ ਨੇ ਤੇ ਕਿਸਮਤ ਵਾਲੀ ਨੇ, ਭਾਗਾਂ ਵਾਲੀ ਨੇ ਆਖਿਆ ਕੁਰਰਤੁ ਐਨਿ ਲੀ ਵਲਾ, ਇਹ ਮੇਰੀਆਂ ਤੇਰੀਆਂ ਅੱਖਾਂ ਦੀ ਠੰਡਕ ਬਣੇਗਾ। ਅਸਾਈ ਅਨਫਾਨਾ ਔ ਨਤਖਜ਼ਹੂ ਵਲਦਾ, ਸ਼ਾਇਦ ਸਾਡੇ ਵਾਸਤੇ ਬੜੇ ਨਫੇ ਵਾਲਾ ਬਣੇ। ਪਰ ਨਫੇ ਵਾਲਾ ਬਣਿਆ ਨਾ, ਇਸੇ ਮੂਸਾ ਦੀ ਵਜ੍ਹਾ ਤੋਂ ਅੱਲਾ ਨੇ ਈਮਾਨ ਦੀ ਦੌਲਤ ਦਾ ਖਜ਼ਾਨਾ ਸੈਯਦਾ ਆਸੀਆ ਬਿੰਤੇ ਮਜ਼ਾਹਮ
رضی اللہ عنہ نو عطا فرمایا ہے, اور جنہیں دشمنی کی تھی وہ کفر اچھی ماریا گیا. اللہ اکبر. لو جی چپ کر رہا بیگم دے سامنے, بھی چلو ٹھیک ہے, دلیل کوئی نہیں سی نا. اس اگر تو کہنا ہے کہ اے مینو اج ویندا ہے, تیری عقل ٹکانے ہے, چھوٹا جہا معصوم بچہ ہے, انہوں اج کی شعور ہے؟ میں تو سمجھ نہیں ہوں بھائی, تیرا دماغ ٹھیک نہیں, تو اپنے دماغ دا علاج کرا. خیر فکر ہوئی, پتہ نہیں یہ رڑدا آیا کتھوں آیا, کنا کو پینڈا کیتا ہے, کدوں دا صندوق رڑن ڈیا ہے. یہ بچہ بھکھا ہوئے گا, کوئی دودھ دا انتظام کرا. اے شروع تو مصری تہذیب تو بھی یہ ثابت ہوندا ہے کہ عمراء اور رؤسا یعنی وڈیا گھراں والے ہمیشہ اپنے بچیاں نوں کسے دایا دا دودھ پلایا کردے سن. دائی دی تلاش ہوئی, سرکاری طور تے اعلان ہو گیا کہ بچے واسطے دائیا دا انتخاب کرنا, ایپلیکیشن جمع کرواؤ, درخواست جمع کرواؤ, لینا لگ گئی. اللہ فرماندے نے وحرمنا علیہ المراضیا, اسا موسیٰ اُتے ساریاں دائیاں دا دودھ حرام قرار دے دیتا. موسیٰ کسے دا دودھ منہ وچ نہ پائیں, میں تیری ماں نال وعدہ کیتا. موسیٰ کسے دا دودھ نہیں پینا. حرمنا علیہ المراضیا, اساں نے ساریاں دائیاں دا دودھ ہی حرام قرار دے دیتا. اللہ اکبر کبیرہ. موسیٰ علیہ السلام دی بہن مریم اے منظر ویکھ رہی ہے, میرا ویر کسے دا دودھ پیندا ہی نہیں. ملکہ آسیہ بھی پریشان ہو گئی, ہن کی کریے, یہ بچہ تے کسے دا دودھ قبول نہیں کر رہا. اس وقت سیدنا موسیٰ علیہ السلام دی بہن کون؟ مریم بنت عمران. وہ کی کہندی ہے, فقالت هل ادلکم ملا اہل بیت یکفلونہ لکم وہم لہ ناصحون. کہندی ہے مینو ایک گھر والے کا پتا ہے, امید ہے کہ جو دائی آوے نا تو یہ دودھ پی لے گا. ہین بھی جی بڑے چنگے, بڑے پلے مانس جی, ٹبر بڑا اچھا ہے. جی آخو تو میں تمہیں دسا. آسیا کہندیاں نے, ملکہ آسیا نہیں اللہ تیرا بھلا کرے, نہیں جلدی کرنی, بچہ پتہ نہیں کدوں دا بھکھا ہے. اللہ فرماندے نے فرددنا ہوئے راؤں میں ہی کئی تکرائی نوحا ولا تحزن والے تالما وعد اللہ حق ولا کن اکثر ہم لا یعلم. موسیٰ علیہ السلام دی بہن دوڑی دوڑی گئی, نی اما جلدی آ, نی بھج کے آ, میرے ویر موسیٰ نے کسے دائی دا دودھ پیتا ہی نہیں. اوتھے تے لینا لگیاں ہوئیاں نے, ہر ایک نو لالجے, نی جے میں سلیکٹ ہو گئی, جے مینوں منظوریاں مل گئیاں, میں شاہی محل وچ روز آنا جانا کرنا ہے, نی کھان پین وی چنگا ملے گا, نی تنخواہ وی چنگی ٹیٹ ہوے. اللہ اکبر. یہ لالچ تو ہوندا نا وڈیا گھراں وچ, صفائی کرن والیاں خادماواں نوکرانیاں اوہاں دیاں نے چنگی وڈی کوٹھی مینوں لبھی ہے. اللہ اکبر. اے تے بادشاہ دا محل ہے, اما جلدی کر, دیر نہ کر, میرا ویر بھکھا ہے. مائی یوہانس دوڑ کے آئی, بسم اللہ کر کے اپنے بچے نوں چکیا ہے, گود چ پایا, اللہ دا نام لے کے موسیٰ علیہ السلام دے منہ وچ اپنا دودھ ڈالیا ہے. موسیٰ علیہ السلام نے دودھ چوسنا شروع کر دیتا ہے. مائی آسیا مسکرا پئی, نی کڈی تو بھاگا والی ہے, نی اینے تے اج تک کسے نوں قبول کیتا ہی نہیں, تے اللہ اتے مسکرا رہا سی. اللہ اکبر.
اللہ فرماندے نے موسیٰ دی ماں فرددناہو الی امہ، اسا موسیٰ نو تیرے وال لوٹا دتا ہے، کئی تکرائی نو ہا تاکہ اپنے لخت جگر نو ویکھ کے تیریاں کھٹڑیاں ہون، ولا تحزن تے تو کسے قسم دا غم نہ کرے، والے تالا مان وعد اللہ حق، اور اللہ جیڑا وعدہ کیتا ہے وہ پورا کر کے وخا دیتا ہے۔ مائی آسیہ کہندی ہے نہیں اللہ تیرا بھلا کرے، نہیں اس بچے نو روز آ کے دودھ پلا جایا کر، صبح بھی تے شام بھی تنخواہ تیری منہ منگی تینوں دیاں گے، جنی آکھیں گی اس تو علاوہ بھی تیرے نال بڑا تعاون کران گے۔ تے مائی یوحنت کہندی ہے نہیں میرے چھوٹے چھوٹے بچے نے، میں اپنے سارے گھر والیاں نو سنبھالنا ہوندا ہے، میرے کولوں دو ٹائم نہیں دور نہیں جی آیا جانا، جے تسی آکھو تے میں نو اپنے گھر ہی لے جاواں، ہفتے دے ہفتے آ کے میں تانوں وخا جایا کراں گی، نہیں آ جے تہاڈا دشمن۔ اللہ اکبر۔ مائی آسیا کہندی ہے نہیں جویں توں راضی ہے اسی بھی راضی ہیں، اینوں لے جا نالے تنخواہ لو، نالے تنخواہ پاری لو، نالے اپنے بچے نو دودھ پلاؤ۔ واہ مولا تیریاں شاناں نے، تختاں تے بہ کے جڑے او موج لٹ دے، چاوے تے اٹھا کے اونا جیل سٹ دے، او قیدی بنے اج جڑے کل دے وزیر، اللہ ہی علا کل شیئن قدیر، چاہے فرعون موسیٰ تائی مارنا، رب سونا آکھے تیرے گھر پڑنا، یہ دے ہتھوں موت تیری آنی ہے اخیر، یہ دے ہتھوں موت تیری آنی ہے اخیر، اللہ ہی علا کل شیئن قدیر۔ وہ یوسف نو پائیاں پہلے کھوے سٹیا کر کے غلام، پھر ویچ سٹیا آئے دانے لین ہوا بان کے فقیر، کی کہندے نے کچھ پونجیے اے عزیز مصر، کچھ تھوڑی جی پونجیے، اس تو علاوہ سانو پتہ جنی سانو کنک دی لوڑے، انے پیسے تے ساڈے کول نہیں، وتا صدق علینا، وتا صدق علینا، کچھ سانو صدقہ دے دے، ساڈے کول انے پیسے تے نہیں۔ واہ مولا تیریاں شاناں نے، او یوسف نو پائیاں پہلے کھوے سٹیا کر کے غلام، پھر ویچ سٹیا اوئے آئے دانے لین اوو بان کے فقیر، اللہ ہی علا کل شین قدیر۔ اسی طرح دن رات گزر رہے نے، حتیٰ کہ اللہ تعالیٰ فرماندے نے فلما بلغا، سبحان اللہ، شہزادہ موسیٰ کون ہے؟ سیدنا حضرت موسیٰ علیہ السلام دے بارے اللہ فرماندے نے ولما بلغ اشدہ واستوى آتیناہ حکما و علما، جدو موسیٰ اپنے بھرپور جوانی نو پہنچ گیا، اسی اودی جوانی دے اندر علم و حکمت نبوت رسالت دے ہیرے جڑ دتے۔ اللہ اکبر۔ کچھ موسیٰ ایڈا سونا، موسیٰ ایڈا سین، اللہ اکبر، پھر اللہ تاج پا دیتا رسالت دا نبوت دا، او شہزادہ جس دا نام موسیٰ بن عمران ہے، ان کی بن گیا ہے کریم اللہ، اللہ دا نبی۔ اللہ فرمان دے رہے آتینا حکما و علما،
تربیت کون کر رہی ہے؟ موسیٰ دی ماں، اے بنی اسرائیل دی بڑی صالحہ خاتون نے موسیٰ علیہ السلام نو جوان ہو کے پتا لگا کہ میری قوم نو غلام بنایا گیا ہے، میری قوم دے اتے ظلم و ستم توڑے جا رہے نے، میری قوم بنی اسرائیل جو انبیاء دی ذریت اولاد دے حضرت ابراہیم تے اسحاق تے یعقوب دی اولاد دے اے دے اتے فرعونی قبطی لوگ بڑے ظلم ڈھا رہے نے، انہاں نو ساری ہسٹری تے تاریخ دا پتہ چل گیا ہے، اے زمانہ ہے یوسفی دے اندر میری قوم مصر آئی ہے، ساڈا اصل وطن تے شام اے، ایتھے آ کے غلامی دے توک پہنا دتے گئے نے، انہاں کول نوکریاں چاکریاں دا کم لیا جاندا ہے، آپ فرعونی یعنی قبطی لوگ اپنے گھراں وچ آرام کردے نے، چوکی داریاں بنی اسرائیل کر رہے نے، خدمت گاریاں بنی اسرائیل کر رہے نے، انہاں دی چاکری بنی اسرائیل کر رہے نے، موسیٰ علیہ السلام نو ساری حقیقت سمجھ آ گئی، ایک دن کی بنیا گھروں نکلے نے، ایک منظر ایسا بن گیا، ایک اسرائیلی غریب آدمی جنگلے چو لکڑیاں اکٹھیاں کر کے لے آ رہا ہے، اگوں ایک فرعونی نے او دا رستہ روک کے لکڑیاں کھولیاں نے، کہندا ہے تو جا کے اور لے آویں، موسیٰ علیہ السلام نے انہاں دوہاں دا جھگڑا ویکھیا، اس فرعونی نو سمجھایا اس غریب نال سلوک کیوں کر رہا ہے، تو وی تے جنگل چو لیا سکنا ہے، اس بیچارے نے بڑی محنت کر کے جنگل چو لکڑیاں کٹ کٹ کے اکٹھیاں کر کے گھر لے کے آ رہا ہے، اور ظالماں تو رستے وچ کھونیاں شروع کر دتیاں نے، او کن ٹوٹا بےمان فرعونی بدماش موسیٰ علیہ السلام نال غلط بولے آئے، آپ نو غصہ آیا، مارن دا ارادہ تے کوئی نہیں سی، فوقذ موسیٰ فقضا علی، ایک مکی ماری بےمان تھان تے مر گیا، ارادہ قتل نہیں سی، رولا پہ گیا شہر دے اندر، سمن جاری ہو گئے، اشتہاری قرار دے دیتا گیا موسیٰ علیہ السلام نو، فرعون دی پارلیمنٹ نے فیصلہ کیتا، اے ساڈے بندیاں تے ہاتھ اٹھان لگ پیا ہے، اے دا بڑا حوصلہ ود گیا ہے، اے بنی اسرائیل دا، اللہ اکبر، بنی اسرائیل دا چشم و چراغ، اینوں قتل کر دیو، اینوں زندہ نہ رہن دیو، موسیٰ علیہ السلام نو ایک خیر خواہ نے مشورہ دیتا، اے موسیٰ ان الملأ یأتمرون، اے سارے فرعونی قتل دے پروگرام دے تحت مشورے کر رہے نے، لے یقتلوا کہ تینوں قتل کر دیتا جائے، اپنی جان بچا لے، اپنے آپ نو محفوظ کر لے، ایتھوں نکل جا، موسیٰ علیہ السلام نے اپنی جان بچان واسطے مصر نو خیر باد کے آئے، اور منزل دا پتہ کوئی نہیں، کیڑے ملک دا ویزا ہے، میں کیڑے پاسے جانا ہے، موسیٰ نسیا پا پیا داغ، تے پلے خرچ نہ کوئی، سر تے پگ نہ پیری جتی، حالت ایسی ہوئی، اوے کتھے مصر ہے، کتھے عراق دا علاقہ مدین ہے، موسیٰ کئی دن دوڑ دارے آئے، پچھوں خطرہ لگا ہویا ہے، پولیس میرے تعاقب وچ ہوے گی، کتے ایسا نہ ہوئے میں پکڑیا جاواں، جنوں رب بچائے انہوں کوئی خطرہ نہیں، اللہ اکبر، میرے آقا حرم دے اندر کعبے دے سامنے بیٹھے ہوئے نے، آپ دی حقیقی چچی جنہیں سنیا ہے،
ਕਿ ਇੱਕ ਸੂਰਤ ਪੂਰੀ ਮੁਹੰਮਦ ਦੇ ਉੱਤੇ ਨਾਜ਼ਲ ਹੋਈ ਏ, ਉਹਦੇ ਵਿੱਚ ਸਾਡਾ ਤਜ਼ਕਰਾ ਏ, ਸਾਡੀਆਂ ਤੋਹੀਨਾਂ ਨੇ। ਤਪਤ ਅਦਾ ਅਬੀ ਲਹਬ, ਹੱਥ ਟੁੱਟ ਜਾਣ ਅਬੂ ਲਹਬ ਦੇ। ਇਹਦਾ ਜ਼ਿਕਰ ਹੈ ਨਾ, ਅੱਗੇ ਜਾ ਕੇ ਬੀਵੀ ਦਾ ਵੀ ਜ਼ਿਕਰ ਹੈ। ਇਹ ਉਮੇ ਜਮੀਲ ਆਪਣੀ ਤੋਹੀਨ ਦਾ ਬਦਲਾ ਲੈਣ ਵਾਸਤੇ ਭਾਰਾ ਪੱਥਰ ਪਕੜਿਆ ਹੋਇਆ ਹੈ, ਮੇਰੇ ਨਬੀ ਸੋਹਣੇ ਨੂੰ ਮਾਰਨਾ ਚਾਹੁੰਦੀ ਹੈ, ਆਪ 'ਤੇ ਹਮਲਾ ਕਰਨਾ ਚਾਹੁੰਦੀ ਹੈ। ਸੈਯਦਨਾ ਅਬੂ ਬਕਰ ਸਿੱਦੀਕ ਵੀ ਮੇਰੇ ਨਬੀ ਕੋਲ ਬੈਠੇ ਹੋਏ ਨੇ, ਜਿੱਥੇ ਸੋਹਣਾ ਮੁਰਸ਼ਦ ਪੀਰ ਹੈ ਉੱਥੇ ਹੀ ਮੁਰੀਦ ਬੈਠਾ ਹੋਇਆ ਹੈ। ਇਹ ਅੱਲਾਹ ਦਾ ਘਰ, ਉਹ ਪੱਥਰ ਲੈ ਕੇ ਆਈ, ਪੁੱਛਦੀ ਏ ਅਬੂ ਬਕਰ ਤੇਰਾ ਨਬੀ ਕਿੱਥੇ ਵੇ, ਹਾਲਾਂਕਿ ਮੇਰੇ ਨਬੀ ਉੱਥੇ ਹੀ ਬੈਠੇ ਹੋਏ ਨੇ। ਅੱਲਾ ਉਹਦੀਆਂ ਅੱਖਾਂ 'ਤੇ ਪਰਦਾ ਡਾਲ ਦਿੱਤਾ ਹੈ, ਅੱਲਾ ਨੇ ਹਿਜਾਬ ਡਾਲ ਦਿੱਤਾ ਹੈ। ਉਮੇ ਜਮੀਲ ਨੂੰ ਮੇਰੇ ਨਬੀ ਨਜ਼ਰ ਆਉਂਦੇ ਹੀ ਨਹੀਂ। ਇਸੇ ਤਰ੍ਹਾਂ ਹਰਮ ਦੇ ਅੰਦਰ ਅਬੂ ਜਾਲ ਇੱਕ ਵਾਰੀ ਬੜਾ ਗੰਦਾ ਕੀਦਾ ਲੈ ਕੇ ਆਇਆ, ਨਜ਼ਰੀਆ ਕੀ ਹੈ, ਮੈਂ ਮੁਹੰਮਦ ਨੂੰ ਕਤਲ ਕਰ ਦਿਆਂ। ਲੇਕਿਨ ਜਿਸ ਵਕਤ ਆਪਦੇ ਕਰੀਬ ਆਇਆ ਔਰ ਇਸ ਤਰ੍ਹਾਂ ਬਿਦਕ ਬਿਦਕ ਕੇ ਪਿੱਛੇ ਹਟ ਰਿਹਾ ਹੈ, ਹੱਥਾਂ ਨੂੰ ਤੇ ਉਛਾਲਦਾ ਹੈ, ਹਰਮ ਦੇ ਅੰਦਰ ਕੁਰੈਸ਼ ਦੇ ਸਨਾਦੀ ਅਤੇ ਚੌਧਰੀ ਬੈਠੇ ਹੋਏ ਨੇ। ਉਹ ਪੁੱਛਦੇ ਨੇ, ਉਹ ਚੌਧਰੀ ਅਬੂ ਜਾਲ ਕੀ ਬਣਿਆ, ਤੂੰ ਤੇ ਮਾਰਨ ਦੇ ਇਰਾਦੇ ਤੋਂ ਆਇਆ ਸੈਂ। ਕਹਿੰਦਾ, ਜੋ ਮੇਰੀਆਂ ਅੱਖਾਂ ਵੇਂਦੀਆਂ ਨੇ ਤੁਸੀਂ ਨਹੀਂ ਵੇਂਦੇ। ਮੈਂ ਜਦੋਂ ਮੁਹੰਮਦ ਦੇ ਕਰੀਬ ਗਿਆ ਮਾਰਨ ਦੇ ਇਰਾਦੇ ਤੋਂ, ਮੈਨੂੰ ਅੱਗ ਦੀਆਂ ਲਪਕਾਂ ਅਤੇ ਛੋਲੇ ਨਜ਼ਰ ਆਉਣੇ ਸ਼ੁਰੂ ਹੋ ਗਏ। ਮੈਂ ਡਰਦਾ ਡਰਦਾ ਪਿਛਾਂ ਹਟਦਾ ਗਿਆ। ਮੇਰੇ ਨਬੀ ਸੋਹਣੇ ਨੇ ਫਰਮਾਇਆ, ਲਓ ਦਨਾ ਮਿੰਨੀ ਲਖ ਤਫਤਹੁਲ ਮਲਾਇਕਾ ਤੋ ਜੁਜ਼ ਅਨ ਜੁਜ਼ਾ। ਜੇ ਉਹ ਬੇਈਮਾਨ ਮੇਰੇ ਕਰੀਬ ਆ ਜਾਂਦਾ, ਫਰਿਸ਼ਤੇ ਉਹਦੀ ਬੋਟੀ ਬੋਟੀ ਕਰ ਦਿੰਦੇ। ਅੱਲਾਹੁ ਅਕਬਰ, ਜਿਸ ਨੂੰ ਰੱਬ ਬਚਾਏ ਉਸਨੂੰ ਕੋਈ ਮਾਰ ਨਹੀਂ ਸਕਦਾ। ਅੱਲਾਹੁ ਅਕਬਰ। ਮੂਸਾ ਅਲੈਹਿ ਸਲਾਮ ਦੌੜਦੇ ਦੌੜਦੇ ਆਪਣੇ ਮੁਲਕ ਵਿੱਚੋਂ ਨਿਕਲ ਗਏ, ਮਿਸਰ ਦੀਆਂ ਹੱਦਾਂ ਵਿੱਚੋਂ ਨਿਕਲ ਗਏ, ਇਰਾਕ ਦੇ ਅੰਦਰ ਚਲੇ ਗਏ। ਇਹ ਇਰਾਕ ਦਾ ਇਲਾਕਾ ਕੌਮੇ ਮਦੀਨ ਦਾ ਇਲਾਕਾ ਹੈ, ਕੌਮੇ ਸਮੂਦ ਦਾ ਇਲਾਕਾ ਹੈ, ਕੌਮੇ ਯੂਨਸ ਦਾ ਇਲਾਕਾ ਹੈ, ਕੌਮੇ ਹੂਦ ਦਾ ਇਲਾਕਾ ਹੈ, ਕੌਮੇ ਸਾਲੇ ਦਾ ਇਲਾਕਾ ਹੈ। ਇੱਥੇ ਬੜੇ ਬੜੇ ਸ਼ਾਨਾਂ ਵਾਲੇ ਪੈਗੰਬਰ ਗੁਜ਼ਰੇ ਨੇ। ਇੱਕ ਮਕਾਮ ਐਸਾ ਆਇਆ ਮਦੀਨ ਦਾ, ਕਈ ਦਿਨ ਦਾ ਫਾਕਾ, ਮੂਸਾ ਅਲੈਹਿ ਸਲਾਮ ਨੇ ਵੇਖਿਆ ਕਿ ਲੋਕ ਪਾਣੀ ਪਿਲਵਾ ਰਹੇ ਨੇ ਆਪਣੇ ਜਾਨਵਰਾਂ ਨੂੰ, ਔਰ ਦੋ ਨੌਜਵਾਨ ਲੜਕੀਆਂ ਹਯਾ ਦਾ ਪੈਕਰ ਨੇ, ਸ਼ਰਮੋ ਹਯਾ ਵਾਲੀਆਂ, ਉਹ ਆਪਣੀਆਂ ਬੱਕਰੀਆਂ ਨੂੰ ਕੰਟਰੋਲ ਕਰ ਰਹੀਆਂ ਨੇ। ਲੇਕਿਨ ਉਹ ਵਿਚਾਰੀਆਂ ਪਿਆਸ ਦੀ ਵਜ੍ਹਾ ਤੋਂ ਆਊਟ ਆਫ ਕੰਟਰੋਲ ਹੋਣਾ ਚਾਹੁੰਦੀਆਂ ਨੇ। ਅੱਲਾ ਦੀਆਂ ਨੇਕ ਬੰਦੀਆਂ ਉਹਨਾਂ ਨੂੰ ਡੱਕ ਕੇ ਖੜੀਆਂ ਹੋਈਆਂ ਨੇ। ਮੂਸਾ ਅਲੈਹਿ ਸਲਾਮ ਇਹ ਮੰਜ਼ਰ ਆਪਣੀਆਂ ਅੱਖਾਂ ਨਾਲ ਵੇਖ ਰਹੇ ਨੇ। ਵੇਂਦਿਆਂ ਵੇਂਦਿਆਂ ਕੀ ਵੇਖਿਆ ਕਿ ਕੌਮ ਨੇ ਆਪਣੀਆਂ ਬੱਕਰੀਆਂ ਨੂੰ ਪਾਣੀ ਪਿਲਾਇਆ ਹੈ, ਬਾਕੀ ਦਾ ਪਾਣੀ ਜ਼ਾਇਆ ਕਰਕੇ ਰਸਤਾ ਬਣਾ ਕੇ ਚਲੇ ਗਏ। ਅੱਲਾਹੁ ਅਕਬਰ। ਅੱਲਾ ਵਾਲੀਆਂ ਉੱਥੇ ਪਰੇਸ਼ਾਨ ਨੇ, ਇਹਨਾਂ ਨੂੰ ਮਾਮਲਾ ਸਮਝ ਨਹੀਂ ਆ ਰਿਹਾ, ਇਹਨਾਂ ਬੱਚੀਆਂ ਨਾਲ ਇਹ ਸਲੂਕ ਕਿਉਂ ਹੋ ਰਿਹਾ ਹੈ। ਬੜੇ ਬਹਾਦਰ, ਬੜੇ ਜਵਾਨ, ਨਬੀ ਵਿੱਚ ਰੂਹਾਨੀ ਇਮਾਨੀ ਤਾਕਤ ਵੀ ਤਾਂ ਹੁੰਦੀ ਹੈ ਨਾ। ਅੱਲਾਹੁ ਅਕਬਰ। ਇਕੱਲੇ ਨੇ ਕਲੀਮ ਨੇ ਚਰਸਾ ਚੁੱਕਿਆ ਹੈ, ਡੋਲ ਨਾਲ ਪਾਣੀ ਕੱਢ ਕੱਢ ਕੇ ਖੁਰਲੀ ਫੁੱਲ ਕਰ ਦਿੱਤੀ, ਬੱਕਰੀਆਂ ਵੀ ਪੀ ਰਹੀਆਂ ਨੇ, ਬੱਕਰੀਆਂ ਦੀਆਂ ਮਾਲਕਾਂ ਵੀ ਪੀ ਰਹੀਆਂ ਨੇ। ਅੱਲਾਹੁ ਅਕਬਰ। ਔਰ ਪਿੱਛੇ ਹਟ ਕੇ ਇੱਕ ਦਰਖਤ ਏ, ਉਹਦੇ ਸਾਏ ਥੱਲੇ ਬਹਿ ਗਏ। ਮੈਂ ਕਹਿੰਦਾ, ਉਹ ਦਰਖਤ ਵੀ ਕਿੱਡਾ ਸ਼ਾਨ ਵਾਲਾ ਏ, ਜਿਹਦੇ ਸਾਏ ਵਿੱਚ ਅੱਲਾਹ ਦਾ ਕਲੀਮ ਬੈਠਾ ਹੋਇਆ। ਦੁਆ ਮੰਗੀ ਉਸ ਵਕਤ, ਭੁੱਖ ਲੱਗੀ ਸੀ ਨਾ,
رب انی لما انزلت الی من خیر فقیر. اللہ کئی دنوں دا فاقا ہے, دوڑ دوڑ کے پیروں میں چھالے بھی پی گئے نے, اللہ پیٹ بھی خالی ہے, مینوں بھوک بڑی لگی ہوئی ہے. اللہ نے فرمایا میرے موسیٰ فکر نہ کر, تو روٹی منگی ہے میں روٹی پکان والی بھی دیاں گا. اللہ اکبر. بکریاں نو پانی پلایا, دوواں نوجوان با حیا عورتاں نے, موسیٰ علیہ السلام تھوڑی جی جرت کی تھی, بھئی بہنو یہ تو دسو تسی کون ہو تے قوم دا تواڈے نال منفی سلوک کیوں ہے, کوئی دشمنی ہے تواڈی؟ اللہ اکبر. تے تواڈا بھرا جوان کوئی نہیں؟ جی ہے تے پھر وہ غیرت کوئی نہیں؟ کیا تواڈا باپ کوئی نہیں؟ تسی خود کیوں بکریاں چرا رہی ہو؟ اللہ اکبر. موسیٰ گیا نے تسی اکلیاں کیوں مال چراونے آئیاں, پردے دے وچ رو کر بولیاں شعیب نبی دیاں جائیاں. اگے آندا سی مال چراون ساڈا باپ پیارا, موسیٰ کیا او ہن نہیں آندا نی تہاڈا باپ سہارا. تے باپ یا ساڈا بڈڑا ہویا وچ تن کمزوری ہوئی, اسی دوویں بھیناں مال چرائیے ویر نی ساڈا کوئی. آ کل علاقہ دشمن ساڈا, پانی پین نی دیندا اس گل پروں کہ باپ ساڈا اکو ہی رب دسیندا. اللہ اکبر. اس شروع تو توحید والیاں نال مشرکان دا اے ہوئی سلوک چلا رہے ہیں. فرماندے نے یہ کار آئیاں اپنے باپ نو ساری حقیقت دسیے, تے کہندیاں نے آن پلایوس رج رج پانی. او ایسا نوجوان آن پلایوس رج رج پانی, تے بکریاں دے تائی سارے راہ شعیب نبی دیاں, تے لڑکیاں دین دعائی. کسے نال نیکی کریے تے پھر اگلے دے دل وچوں دعا نکلدی. ایتھے تے گن پوائنٹ دے اندر شاہ جی دعا کریا جی, دعا اور دعا ہوندی جیڑی اندروں نکلے, ٹھیک ہے کہ نہیں؟ جیڑی دعا اندروں نکلے. اللہ اکبر. تے بیٹیاں کی کہندیاں نے شعیب نبی دیاں لڑکیاں, وشالائی عمر جوانیاں مانے, دعا دے رہی ہیں نا, وشالہ عمر جوانیاں مانے وے گبروا نیک جوانا, ترس کیتا توں ساڈے اوپر تے نالے اوپر حیوانا, عمر تیری وچ برکت ہووے, عمر تیری وچ برکت ہووے وے دکھ نہ تینوں آوے, عمر تیری وچ برکت ہووے تے دکھ نہ تینوں آوے, وے اللہ تیرا گھر بناوے.
ਇਹ ਨਬੀ ਦੀਆਂ ਬੇਟੀਆਂ ਦੀ ਦੁਆ ਹੈ, ਵੇ ਅੱਲਾ ਤੇਰਾ ਘਰ ਬਣਾਵੇ, ਨੇਕ ਮੱਥਾ ਕੋਈ ਲਾਵੇ। ਅੱਗੇ ਸ਼ੁਐਬ ਪੈਗੰਬਰ ਰੱਬ ਦਾ ਤੇ ਘਰ ਵਿੱਚ ਕਰੇ ਦੁਆਈਆਂ, ਲੜਕੀਆਂ ਬੱਕਰੀਆਂ ਚਾਰਨ ਗਈਆਂ ਤੇਰੇ ਸਪੁਰਦ ਨਿਸਾਈਆਂ। ਅੱਲਾਹੁ ਅਕਬਰ ਕਬੀਰਾ ਫਰਮਾਉਂਦੇ ਨੇ ਟੋਰ ਜੰਗਲ ਵੱਲ ਧੀਆਂ ਤਾਈ ਜਵਾਨ ਬੇਟੀ ਇਦਾਰੇ ਜਾਏ ਨਾ ਪੜ੍ਹਨ ਵਾਸਤੇ, ਮਾਂ ਪਿਓ ਦੀ ਉੱਧਰ ਵੀ ਨਜ਼ਰ ਲੱਗੀ ਹੁੰਦੀ ਹੈ, ਇਨਸ਼ਾਅੱਲਾ ਖੈਰ ਨਾਲ ਆਵੇ। ਹਜ਼ਰਤ ਸ਼ੁਐਬ ਅਲੈਹਿਸ ਸਲਾਮ ਜੋ ਖਤੀਬੇ ਅਸ਼ਦਕ ਨੇ, ਯਾਨੀ ਬਹੁਤ ਜ਼ਬਰਦਸਤ ਖਤੀਬ, ਔਰ ਇਹ ਦੋ ਬਸਤੀਆਂ ਵੱਲ ਨਬੀ ਬਣਾ ਕੇ ਭੇਜੇ ਗਏ ਨੇ, ਅਸਹਾਬ ਮਦੀਨ ਔਰ ਅਸਹਾਬ ਐਕਾ। ਮਦੀਨ ਦਾ ਇਲਾਕਾ ਸ਼ਹਿਰੀ ਲੋਕਾਂ ਦਾ ਇਲਾਕਾ ਹੈ, ਔਰ ਐਕਾ ਜੋ ਹੈ ਬੰਨ ਵਾਲੇ ਜੰਗਲ ਵਾਲੇ ਇਹ ਦਿਹਾਤੀ ਇਲਾਕਾ। ਇਹਨਾਂ ਦੋਵਾਂ ਇਲਾਕਿਆਂ ਵੱਲ ਸੈਯਦਨਾ ਹਜ਼ਰਤ ਸ਼ੁਐਬ ਅਲੈਹਿਸ ਸਲਾਮ ਨਬੀ ਬਣਾ ਕੇ ਭੇਜੇ ਗਏ ਨੇ। ਵੈਲਾ ਮਦੀਨਾ ਖਾਹੁਮ ਸ਼ੁਐਬਾ ਕਾਲ ਯਾ ਕੌਮੇ ਬਦੁੱਲਾ ਮਾਲਕੁਮ ਮੈਨੇ ਲਾਹਿਨ ਗੈਰੋ। ਅੱਲਾ ਦੇ ਨਬੀ ਸ਼ੁਐਬ ਅਲੈਹਿਸ ਸਲਾਮ ਮਦੀਨ ਵਾਲਿਆਂ ਨੂੰ ਅੱਲਾ ਦੀ ਤੌਹੀਦ ਦੀ ਦਾਵਤ ਦੇ ਰਹੇ ਨੇ, ਉਹ ਮੇਰੀ ਕੌਮ ਦੇ ਲੋਗੋ ਉਹ ਬਦੁੱਲਾ ਮਾਲਕੁਮ ਮਿਨੇ ਇਲਾਹਿਨ ਗੈਰੋ। ਏ ਅੱਲਾ ਦੀ ਇਬਾਦਤ ਕਰਾਓ, ਅੱਲਾ ਤੋਂ ਸਿਵਾ ਤੁਹਾਡਾ ਕੋਈ ਮਾਬੂਦ ਨਹੀਂ, ਕੋਈ ਮਸਜੂਦ ਨਹੀਂ, ਸਜਦਾ ਸਿਰਫ ਔਰ ਸਿਰਫ ਅੱਲਾਹ ਦਾ ਹੱਕ ਹੈ, ਬੰਦਗੀ ਅੱਲਾਹ ਦਾ ਹੱਕ ਹੈ, ਇਬਾਦਤ ਹਰ ਕਿਸਮ ਦੀ ਅੱਲਾਹ ਦਾ ਹੱਕ ਹੈ। ਅੱਲਾਹ ਦਾ ਹੱਕ ਕਿਸੇ ਹੋਰ ਨੂੰ ਨਹੀਂ ਦਿੱਤਾ ਜਾ ਸਕਦਾ। ਉਹ ਬਦੁੱਲਾ ਬੇਟੀਆਂ ਦਾ ਇੰਤਜ਼ਾਰ ਕਰ ਰਹੇ ਨੇ। ਅੱਲਾਹੁ ਅਕਬਰ ਕਬੀਰਾ ਫਰਮਾਉਂਦੇ ਨੇ, ਖੈਰੀ ਟੋਰ ਜੰਗਲ ਵੱਲ ਧੀਆਂ ਤਾਈ ਤੇ ਹਜ਼ਰਤ ਕਰੇ ਦੁਆਈ, ਖੈਰੀ ਨਾਲ ਗਈਆਂ ਘਰ ਵਿੱਚੋਂ ਰੱਬਾ ਖੈਰ ਨਾਲ ਲਿਆਵੀ, ਜਦ ਮਾਲ ਆਵਣ ਦਾ ਵੇਲਾ ਹੋਵੇ। ਅੱਲਾ ਹਜ਼ਰਤ ਉੱਠ ਖਲੋਵੇ, ਜਦ ਮਾਲ ਆਵਣ ਦਾ ਵੇਲਾ ਹੋਵੇ, ਹਜ਼ਰਤ ਉੱਠ ਖਲੋਵੇ, ਹਰ ਬੱਕਰੀ ਨੂੰ ਸ਼ੁਐਬ ਪੈਗੰਬਰ ਤੇ ਨਾਲ ਹੱਥਾਂ ਦੇ ਟੋਵੇ। ਇਹ ਆਈਆਂ, ਇਹਨਾਂ ਨੇ ਆ ਕੇ ਸਾਰਾ ਕਿੱਸਾ ਸੁਣਾਇਆ। ਉਹ ਨੌਜਵਾਨ ਬੜਾ ਅੱਛਾ ਹੈ, ਬੜਾ ਸ਼ਰੀਫ ਹੈ, ਕੋਈ ਖਾਨਦਾਨੀ ਲੱਗਦਾ ਹੈ। ਉਸ ਵਕਤ ਸ਼ੁਐਬ ਅਲੈਹਿਸ ਸਲਾਮ ਨੂੰ ਤਾਰਫ ਕਰਵਾ ਰਹੀਆਂ ਨੇ ਲੜਕੀਆਂ, ਆਖਿਆ ਸੁਣ ਵੇ ਵੀਰਾ, ਵਾਪਸ ਆਈਆਂ ਨੇ ਬੁਲਾਉਣ ਵਾਸਤੇ ਬਾਪ ਦੇ ਕਹਿਣ 'ਤੇ, ਅਤੇ ਲੜਕੀਆਂ ਆਖਿਆ ਸੁਣ ਵੇ ਵੀਰਾ, ਅੱਲਾਹੁ ਅਕਬਰ, ਵੇ ਤੈਨੂੰ ਸਾਡਾ ਬਾਪ ਬੁਲਾ ਰਿਹਾ ਹੈ, ਜੋ ਤੂੰ ਸਾਡੇ ਨਾਲ ਉਸਨੇ ਸਲੂਕ ਦਾ ਰਵੱਈਆ ਅਖਤਿਆਰ ਕੀਤਾ ਹੈ, ਸਾਨੂੰ ਵੀ ਪਾਣੀ ਪਿਲਾਇਆ ਹੈ, ਸਾਡੀਆਂ ਬੱਕਰੀਆਂ ਨੂੰ ਵੀ ਪਾਣੀ ਪਿਲਾਇਆ ਹੈ, ਇਹਦੇ ਬਦਲੇ ਕੁਝ ਤੇਰੀ ਖਿਦਮਤ ਕਰਨਾ ਚਾਹੁੰਦੇ ਨੇ, ਸਾਡੇ ਅੱਬੂ ਜੀ ਨੇ ਸਾਨੂੰ ਭੇਜਿਆ ਹੈ। ਦੋਵੇਂ ਨਹੀਂ ਆਈਆਂ, ਇੱਕ ਆਈ ਏ, ਉਹ ਜ਼ਮੀਨ 'ਤੇ ਚੱਲ ਰਹੀ ਏ, ਉਹਦੀਆਂ ਚਾਲਾਂ ਅਰਸ਼ੇ ਬਰੀਨ 'ਤੇ ਪਸੰਦ ਕੀਤੀਆਂ ਜਾ ਰਹੀਆਂ ਨੇ। ਅੱਲਾ ਫਰਮਾਉਂਦਾ ਹੈ ਬਿੰਤੇ ਸ਼ੁਐਬ ਸ਼ਰਮੋ ਹਯਾ ਵਾਲੀਆਂ ਚਾਲਾਂ ਚੱਲਦੀ ਜਾ ਰਹੀ ਸੀ। ਅੱਲਾਹੁ ਅਕਬਰ, ਬਾਪ ਦਾ ਪੈਗਾਮ ਮੂਸਾ ਕਲੀਮ ਨੂੰ ਪਹੁੰਚਾਇਆ ਹੈ, ਮੂਸਾ ਅਲੈਹਿ ਸਲਾਮ ਵੀ ਚੱਲ ਪਏ ਨੇ, ਬਿੰਤੇ ਸ਼ੁਐਬ ਅੱਗੇ ਚੱਲ ਰਹੀ ਹੈ, ਕਲੀਮੁੱਲਾ ਪਿੱਛੇ ਚੱਲ ਰਹੇ ਨੇ। ਔਰ ਕੀ ਦੇਖਿਆ, ਥੋੜ੍ਹੀ ਜਿਹੀ ਪਿੱਡਲੀ ਔਰ ਗਿੱਟਾ ਨਜ਼ਰ ਆਇਆ ਇਸ ਬਾਹਯਾ ਨੌਜਵਾਨ। ਸੈਯਦਨਾ ਮੂਸਾ ਅਲੈਹਿ ਸਲਾਮ ਨੇ ਫੌਰਨ ਕਿਹਾ, ਬੀਬੀ ਇਹ ਤੂੰ ਮੇਰੇ ਪਿੱਛੇ ਚੱਲ, ਮੇਰੀਆਂ ਨਜ਼ਰਾਂ
ਤੇਰੇ ਜਿਸਮ ਦੇ ਫਲਾ ਹਿੱਸੇ 'ਤੇ ਪੈ ਰਹੀਆਂ ਨੇ, ਮੈਂ ਨਹੀਂ ਪਸੰਦ ਕਰਦਾ। ਇਸ ਵਾਸਤੇ ਜਿੱਧਰ ਜਾਣਾ ਹੋਵੇ ਤੂੰ ਇੱਕ ਕੰਕਰ ਸੁੱਟ ਦਿਆ ਕਰ, ਮੈਂ ਉੱਧਰ ਨੂੰ ਮੁੜ ਜਾਵਾਂ ਕਰਾਂ, ਮੈਂ ਅੱਗੇ ਚੱਲਾਂ ਤੂੰ ਪਿੱਛੇ ਚੱਲ। ਅੱਲਾਹੁ ਅਕਬਰ। ਅੱਜ ਦੀ ਨੌਜਵਾਨ ਬੇਟੀ ਆਪਣੇ ਜਵਾਨ ਭਾਈ, ਆਪਣੇ ਭਤੀਜੇ ਭਾਣਜੇ ਬਾਪ ਔਰ ਬਜ਼ੁਰਗਾਂ ਦੇ ਸਾਹਮਣੇ ਗਿਰੇਬਾਨ ਨੰਗਾ ਹੈ ਔਰ ਪਿੰਡਲੀਆਂ ਨਜ਼ਰ ਆ ਰਹੀਆਂ ਨੇ, ਹਾਫ ਡਰੈਸ ਹੈ, ਹਾਫ ਲਿਬਾਸ ਹੈ। ਇਹਦਾ ਨਾਮ ਜੀ ਰੋਸ਼ਨ ਖਿਆਲੀ। ਇਹ ਰੋਸ਼ਨ ਖਿਆਲੀ ਨਹੀਂ, ਇਹ ਹਨੇਰਾ ਹੈ, ਇਹ ਇਸਲਾਮ ਦੇ ਖਿਲਾਫ ਕਲਚਰ, ਮਦੀਨੇ ਦਾ ਕਲਚਰ ਨਹੀਂ। ਅੱਲਾ ਸਾਡੇ ਹੁਕਮਰਾਨਾਂ ਨੂੰ ਵੀ ਹਿਦਾਇਤ ਦੇ ਜੀ। ਮਦੀਨਾ ਰੋਲ ਮਾਡਲ, ਮਦੀਨੇ ਦੀ ਰਿਆਸਤ ਬਣਾਉਣਾ ਚਾਹੁੰਦੇ ਨੇ, ਮਗਰ ਟਾਰਗੇਟ ਰਿਆਸਤ ਮਦੀਨਾ ਨਹੀਂ, ਵਾਸ਼ਿੰਗਟਨ ਹੈ। ਟਰੰਪ ਕੋ ਖੁਸ਼ ਕਰਨੇ ਕੇ ਲੀਏ ਉਲਮਾ ਕੋ ਗ੍ਰਿਫਤਾਰ ਕੀਆ ਜਾ ਰਹਾ ਹੈ, ਉਨ ਪਰ ਦਹਿਸ਼ਤਗਰਦੀ ਕੇ ਕੇਸ ਬਣਾਏ ਜਾ ਰਹੇ ਹੈ। ਕੁਫਰ ਕੋ ਖੁਸ਼ ਕਰਨੇ ਕੇ ਲੀਏ, ਆਪਣੇ ਕੁਫਰ ਕੇ ਆਕਾਓਂ ਕੋ ਰਾਜ਼ੀ ਕਰਨੇ ਕੇ ਲੀਏ ਕਿਆ ਹੋ ਰਹਾ ਹੈ, ਅੱਲਾ ਕੇ ਦੋਸਤੋ ਕੋ ਪਕੜਾ ਜਾ ਰਹਾ ਹੈ। ਕਿਤਨੇ ਕਤਲ ਕੀਏ ਇਨ ਅੱਲਾ ਵਾਲੋ ਨੇ, ਕਿਤਨੇ ਕਤਲ ਕੀਏ, ਕਿਤਨੇ ਧਮਾਕੇ ਕੀਏ, ਕਿਤਨੀ ਜਾਨੋ ਕੋ ਤਲਬ ਕੀਆ, ਕਿਤਨਾ ਮੁਲਕੀ ਇਮਲਾਕ ਕਾ ਨੁਕਸਾਨ ਕੀਆ, ਕਿਆ ਤੁਮ ਸਾਬਤ ਕਰ ਸਕਤੇ ਹੋ ਜੀ? ਸਬੂਤ ਤੋ ਨਹੀਂ ਹੈ। ਅਦਲੀਆ ਪਹਿਲੇ ਵੀ ਇਹ ਛਾਨਬੀਨ ਕਰ ਚੁੱਕੀ ਹੈ ਔਰ ਬਰੀ ਕਰ ਚੁੱਕੀ ਹੈ, ਲੇਕਿਨ ਹਮ ਆਪਣੇ ਆਕਾ ਕੋ ਰਾਜ਼ੀ ਕਰਨਾ ਚਾਹਤੇ ਹੈ, ਕਿਉਂਕਿ ਹਮ ਵਹਾਂ ਦੌਰੇ ਪਰ ਜਾ ਰਹੇ ਹੈ। ਇਸ ਲਈ ਇਹ ਜਹਾਲਤ ਕਾ ਦੌਰਾ ਪੜ ਰਹਾ ਹੈ, ਜਹਾਲਤ ਕਾ ਦੌਰਾ। ਅੱਲਾਹੁ ਅਕਬਰ। ਲੇਕਿਨ ਯਾਦ ਰੱਖਣਾ, ਅੱਲਾ ਕਹਿੰਦਾ ਮੇਰੇ ਦੋਸਤਾਂ ਨੂੰ ਲੁੱਗਾ ਨਾ ਸਮਝੋ। ਇੱਕ ਦੁਆ ਦੀ ਮਾਰ ਨਹੀਂ, ਅੱਲਾ ਵਾਲੇ ਦੀ ਇੱਕ ਦੁਆ। ਕਹਿੰਦੇ ਨੇ ਕਿਸੇ ਚੌਧਰੀ ਨੇ ਪਿਛਲੀ ਉਮਰੇ ਨਮਾਜ਼ ਸ਼ੁਰੂ ਕਰ ਲਈ, ਪਿਛਲੀ ਉਮਰੇ ਨਮਾਜ਼ ਸ਼ੁਰੂ ਕਰ ਲਈ, ਇਤਫਾਕ ਐਸਾ ਸੀ ਕੋਈ ਬਿਮਾਰੀ ਪੈ ਲਈ, ਮਾਲ ਮਰਨਾ ਸ਼ੁਰੂ ਹੋ ਗਿਆ। ਉਹਨੇ ਸਮਝਿਆ ਵੀ ਜਿੱਦਣ ਦੀ ਨਮਾਜ਼ ਨੀਤੀ ਹੈ ਨਾ, ਉਦਣ ਦੀਆਂ ਮੱਝਾਂ ਮਰਨ ਲੱਗ ਪਈ। ਉਹ ਚੰਦ ਦਿਨਾਂ ਵਿੱਚ ਸਫਾਇਆ ਹੋ ਗਿਆ, ਇੱਕ ਕੱਟਾ ਰਹਿ ਗਿਆ। ਉਹ ਕਿੱਲੇ 'ਤੇ ਬਹਿ ਕੇ ਨਾ ਅੜਿੱਗੇ ਪਿਆ, ਰੌਲਾ ਪਾਏ ਪਿਆ, ਚੌਧਰੀ ਵੇਖੇ ਪਿਆ, ਕਹਿੰਦਾ ਕਿਉਂ ਐਵੇਂ ਅੜਿੰਗਣਾ ਹੈ, ਮੈਂ ਹੁਣੇ ਨੀਤੀ ਤੂੰ ਕੰਡ ਪਰਨੇ ਆਉਣਾ। ਇੱਕ ਰਕਾਤ ਦੀ ਤੂੰ ਮਾਰ ਨਹੀਂ, ਅੱਲਾਹੁ ਅਕਬਰ। ਉਹ ਸਮਝਿਆ ਵੀ ਘੋਰੇ ਮੇਰੀਆਂ ਨਮਾਜ਼ਾਂ ਲੜ ਗਈਆਂ ਨੇ, ਆ ਨਹੀਂ, ਨਮਾਜ਼ ਅੱਲਾ ਦੀ ਰਹਿਮਤ ਹੈ। ਨਮਾਜ਼ ਬੰਦੇ ਦਾ ਆਪਣੇ ਮਾਲਕ ਨਾਲ ਇੱਕ ਤਾਲਕ ਹੈ, ਕੁਰਬੇ ਇਲਾਹੀ ਦਾ ਜ਼ਰੀਆ ਹੈ, ਅੱਖਾਂ ਦੀ ਠੰਡਕ ਹੈ, ਦਿਲਾਂ ਦਾ ਸਰੂਰ ਹੈ ਔਰ ਰੱਬ ਦੇ ਹਜ਼ੂਰ ਹੈ ਨਮਾਜ਼ੀ। ਇਸ ਵਾਸਤੇ ਨਮਾਜ਼ੀ ਬੜਾ ਖੁਸ਼ ਨਸੀਬ ਹੈ, ਉਹ ਸਜਦੇ ਪੈ ਕੇ ਜਦੋਂ ਦੁਆ ਕਰਦਾ ਨਾ, ਅੱਲਾ ਦੇ ਬੜਾ ਕਰੀਬ ਹੁੰਦਾ ਹੈ। ਅਤੇ ਜੇ ਉਹ ਆਲਮੇ ਦੀਨ ਹੋਵੇ ਜਿਹਦੇ ਵਾਸਤੇ ਮੱਛੀਆਂ ਦੁਆ ਕਰਦੀਆਂ ਨੇ, ਪਰਿੰਦੇ ਦੁਆ ਕਰਦੇ ਨੇ, ਖੁੱਡਾਂ ਵਿੱਚ ਕੀੜੇ ਮਕੌੜੇ ਦੁਆ ਕਰਦੇ ਨੇ, ਕਿਉਂ ਉਹਨਾਂ ਉਹ ਬੇਵਾਰਸ ਨੇ? ਨਹੀਂ, ਉਹ ਬੜੇ ਵੱਡੇ ਵਾਰਸ ਵਾਲੇ ਨੇ, ਉਹਦੀ ਉਹਨਾਂ ਦੀ ਵਿਰਾਸਤ ਦੀਨ ਹੈ। ਇਸ ਵਾਸਤੇ ਡਰ ਜਾਓ, ਕੁਫਰ ਨੂੰ ਖੁਸ਼ ਕਰਨ ਵਾਸਤੇ ਈਮਾਨ ਵਾਲਿਆਂ ਨਾਲ ਮੱਥਾ ਨਾ ਲਗਾਓ ਔਰ ਇਹਨਾਂ ਦੇ ਨਜਾਇਜ਼ ਮੁਕੱਦਮੇ ਨਾ ਬਣਾਓ। ਤੁਹਾਡੇ 'ਤੇ ਵੀ ਕੇਸ ਦਰਜ ਹੋ ਰਿਹਾ ਜੀ ਅੱਲਾ ਕੋਲ, ਤੁਸਾਂ ਵੀ ਕੱਲ੍ਹ ਨੂੰ ਕਿਆਮਤ ਨੂੰ ਜਵਾਬ ਦੇਣਾ। ਇਹ ਇਕਤਦਾਰ ਆਣੀ ਜਾਣੀ ਚੀਜ਼ ਹੈ। ਕਿਆ ਚਾਂਦ ਸੂਰਜ ਹਰ ਸ਼ੈ ਮੁਸਾਫਿਰ ਹਰ ਚੀਜ਼ ਰਾਹੀ, ਕਿਆ ਚਾਂਦ ਸੂਰਜ ਕਿਆ ਮੁਰਗ ਮਾਹੀ, ਕੁਛ ਕਦਰੇ ਆਪਣੀ ਤੂੰ ਨੇ ਨਾ ਜਾਣੀ, ਯੇ ਬੇਸਵਾਦੀ ਯੇ ਕਮ ਨਿਗਾਹੀ, ਤੂੰ ਮਰਦੇ ਮੈਦਾਂ ਤੂੰ ਮੀਰੇ ਲਸ਼ਕਰ, ਨੂਰੀ ਹਜ਼ੂਰੀ ਤੇਰੇ ਸਿਪਾਹੀ। ਵਾਖਿਰ ਦਾਵਾਨਾ ਅਨ ਅਲਹਮਦੁਲਿਲਾਹ ਰੱਬਿਲ ਆਲਮੀਨ।